ਗੁਰ ਨਾਨਕ ਪਦ ਪੰਕਜ ਬੰਦਨ ਪਦ ਪੰਕਜ ਬੰਦਨ ਸਿਮਰੋ ਅੰਗਦ ਦੋਖ ਨਿਕੰਦਨ ਅਮਰਦਾਸ ਗੁਰ ਹਿਰਦੈ ਧਿਆਵੋ ਗੁਰ ਹਿਰਦੈ ਧਿਆਵੋ ਸ੍ਰੀ ਗੁਰੂ ਰਾਮਦਾਸ ਗੁਣ ਗਾਵੋ ਸ੍ਰੀ ਅਰਜਨ ਬਿਗਨਨ ਕੇ ਨਾਸਕ ਬਿਗਨਨ ਕੇ ਨਾਸਕ ਹਰ ਗੋਬਿੰਦ ਸੋਭ ਸੁਮਤ ਪ੍ਰਕਾਸ਼ਕ ਸ੍ਰੀ ਹਰ ਰਾਇ ਨਮੋ ਕਰ ਜੋਰੀ ਨਮੋ ਕਰ ਜੋਰੀ ਗੁਰ ਹਰ ਕ੍ਰਿਸ਼ਨ ਮਨਾਇ ਬਹੁ ਕਿਰਪਾਲ ਪਰਮ ਕਿਰਪਾਲ ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲ ਤਰੋਂ ਤਰਾ ਪਰ ਪੂਨ ਪੂਨ ਸੀਸ ਪੂਨ ਪੂਨ ਸੀਸ ਬੰਦੋ ਬਾਰ ਬਾਰ ਜਗਦੀਸ ਜਿਸਮਹ ਅੰਮ੍ਰਿਤ ਗਿਆਨ ਹੈ ਮਾਨਕ ਭਗਤ ਵੈਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰਿ ਅਨੁਰਾਗ ਸ੍ਰੀ ਗੁਰ ਸ਼ਬਦ ਕਮਾਏ ਦਿਨ ਦੀਤੇ ਪੰਚ ਵਿਕਾਰ ਤਿੰਨ ਸੰਤਨ ਕੋ ਬੰਦਨਾ ਸਿਰ ਚਰਨਨ ਪਰਤਾਰ ਏਕੰਕਾਰਾ ਸਤਿਗੁਰੁ ਤੇ ਪ੍ਰਸਾਦ ਸਚ ਹੋ ਵਾਹਿਗੁਰੂ ਜੀ ਕੀ ਫਤਿਹ ਬਿਗਨ ਬਿਨਾਸਨ ਸੋਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਲਖੋ ਅਸ਼ੁਭ ਪੀ ਇਨਹੁ ਮੈਂ ਸ਼ੁਭ ਅਹ ਕਨੇਰੇ ਹੈ ਸੁਭਾਵ ਤ੍ਰੈ ਬਿਦਨ ਗੁਣ ਸਤ ਰਜ ਤਮ ਕੇਰੇ
ਲਖ ਹੋ ਅਸ਼ੁਭ ਭੀ ਇਨਹੋ ਮੈਂ। ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਬਹੁਤ ਬਹੁਤ ਵੱਡੀਆਂ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਗਰੀਬ ਨਿਵਾਜ ਦਸਾਂ ਪਾਤਸ਼ਾਹੀਆਂ ਦੇ ਪਾਵਨ ਪ੍ਰਤੱਖ ਸਰੂਪ ਤਖ਼ਤ ਚਵਰ ਛਤਰ ਦੇ ਮਾਲਕ ਲੋਕ ਪ੍ਰਲੋਕ ਦੀਆਂ ਬਖਸ਼ਿਸ਼ਾਂ ਦੇ ਦਾਤੇ ਸਤਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਦਮਦਮੀ ਟਕਸਾਲ ਦੇ ਇਸ ਮਹਾਨ ਅਸਥਾਨ ਜਿਸ ਅਸਥਾਨ 'ਤੇ ਨੌਵੇਂ ਸਤਿਗੁਰੂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਸਥਾਪਨਾ ਕੀਤੀ ਉਦੋਂ ਪੰਜ ਖੂਹ ਲਵਾਏ, ਜਿਨ੍ਹਾਂ ਵਿੱਚੋਂ ਇੱਕ ਖੂਹ ਇਸੇ ਅਸਥਾਨ 'ਤੇ ਪੁਰਾਤਨ ਸਮੇਂ ਦਾ ਉਸ ਸਮੇਂ ਦਾ ਸਤਿਗੁਰੂ ਜੀ ਵੱਲੋਂ ਲਗਾਇਆ ਹੋਇਆ ਹੈ। ਔਰ ਨੌਵੇਂ ਸਤਿਗੁਰੂ ਜੀ ਨੇ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਬਾਬਾ ਬੁੱਢਾ ਜੀ ਦੀ ਅੰਸ ਬੰਸ ਵਿੱਚੋਂ ਜਿਨ੍ਹਾਂ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਮੋਹੜੀ ਸਭ ਤੋਂ ਪਹਿਲਾਂ ਗੱਡਣਾ ਕੀਤੀ, ਉਹ ਭਾਈ ਗੁਰਦਿੱਤਾ ਜੀ ਸਮੇਤ, ਮਾਮਾ ਕਿਰਪਾਲ ਚੰਦ ਜੀ ਸਮੇਤ ਇਹਨਾਂ ਗੁਰਸਿੱਖਾਂ ਦੇ ਸਹਿਤ ਇੱਥੇ ਚਰਨ ਵੀ ਪਾਏ। ਔਰ ਇਹ ਖੂਹ ਸਾਹਿਬ ਸਤਿਗੁਰੂ ਜੀ ਦੇ ਹਸਤ ਕਮਲਾਂ ਦਾ ਲਵਾਇਆ ਹੋਇਆ ਹੈ, ਜੋ ਸੱਜੇ ਪਾਸੇ ਜਿੱਥੋਂ ਸੰਗਤਾਂ ਜਲ ਲੈ ਕੇ ਛਕਦੀਆਂ ਹਨ, ਪਵਿੱਤਰ ਇਸ਼ਨਾਨ ਕਰਦੀਆਂ ਹਨ। ਇਸੇ ਤਰ੍ਹਾਂ ਇਸ ਅਸਥਾਨ 'ਤੇ ਸ਼ਹੀਦ ਸਿੰਘਾਂ ਦੇ ਸੰਸਕਾਰ ਸਤਿਗੁਰੂ ਜੀ ਦੇ ਸਮੇਂ ਕੀਤੇ ਜਾਂਦੇ ਰਹੇ ਹਨ। ਔਰ ਇਹ ਜਿਹੜਾ ਦੀਵਾਨ ਹਾਲ ਹੈ, ਇਹ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਮਰ ਸ਼ਹੀਦ ਤਖ਼ਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਪਾਵਨ ਯਾਦ ਨੂੰ ਅਤੇ ਦਮਦਮੀ ਟਕਸਾਲ ਦੇ ਦੂਸਰੇ ਮੁਖੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਦੂਸਰੇ ਜਥੇਦਾਰ ਸਿੰਘ ਸਾਹਿਬ ਅਮਰ ਸ਼ਹੀਦ ਧੰਨ ਬਾਬਾ ਗੁਰਬਖਸ਼ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਕੀਤਾ ਗਿਆ ਹੈ। ਇਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਸ੍ਰੀ ਅਨੰਦਪੁਰ ਸਾਹਿਬ ਬ੍ਰਾਂਚ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ। ਇਸ ਅਸਥਾਨ 'ਤੇ ਪਿਛਲੇ ਦਿਨਾਂ ਤੋਂ ਦੀਵਾਨਾਂ ਵਿੱਚ ਹੋਲੇ ਮਹੱਲੇ ਦੇ ਜੋੜ ਮੇਲਿਆਂ 'ਤੇ ਸੰਗਤਾਂ ਬੜੀ ਸ਼ਰਧਾ ਭਾਵਨਾ ਉਤਸ਼ਾਹ ਦੇ ਨਾਲ ਹਾਜ਼ਰੀਆਂ ਭਰ ਰਹੀਆਂ ਹਨ। ਯਥਾ ਸਖਤ ਸੰਗਤਾਂ ਦੀ ਰਾਤ ਦਿਨ 24 ਘੰਟੇ ਲੰਗਰਾਂ ਦੀ, ਜਲ ਪਾਣੀ ਦੀ, ਹਰ ਤਰ੍ਹਾਂ ਕਰਕੇ ਸੇਵਾ ਦੇ ਪ੍ਰਵਾਹ ਵੀ ਚੱਲ ਰਹੇ ਹਨ। ਸਤਿ ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਅੱਜ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ ਸੀ। ਵੱਡਿਆਂ ਭਾਗਾਂ ਵਾਲੇ ਪ੍ਰਾਣੀਆਂ ਨੇ ਪੰਜਾਂ ਪਿਆਰਿਆਂ ਤੋਂ ਇਸ ਅਸਥਾਨ 'ਤੇ ਸਤਿਗੁਰੂ ਜੀ ਦੀ ਮਹਾਨ ਬਖਸ਼ਿਸ਼ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰਸਿੱਖੀ ਧਾਰਨ ਕੀਤੀ ਹੈ। ਦਾਸ ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ, ਵੱਡਿਆਂ ਭਾਗਾਂ ਵਾਲੇ ਬਣੇ ਹਨ। ਇਸ ਕਰਕੇ ਆਪ ਸੰਗਤਾਂ ਨੂੰ
ਦਾਸ ਹੋਲੇ ਮਹੱਲੇ ਦੇ ਜੋੜ ਮੇਲਿਆਂ ਦੇ ਨਾਲ ਨਾਲ ਅੰਮ੍ਰਿਤ ਵਿਲਾਖੀ ਸੰਗਤਾਂ ਦੇ ਅੰਮ੍ਰਿਤ ਛਕਣ 'ਤੇ ਵੀ ਆਪਣੇ ਵੱਲੋਂ ਜਥੇ ਸੰਗਤ ਵੱਲੋਂ ਲੱਖ ਲੱਖ ਵਧਾਈ ਦਿੰਦਾ ਹੈ। ਆਓ ਸੰਗਤ ਜੀ, ਮਨ ਬਿਰਤੀ ਨੂੰ ਇਕਾਗਰ ਕਰਕੇ ਆਪ ਸੋਦਰ ਸ੍ਰੀ ਰਹਿਰਾਜ ਸਾਹਿਬ ਜੀ ਦਾ ਪਾਠ ਸਰਵਣ ਕਰ ਰਹੇ ਸੀ। ਉਪਰੰਤ ਦਮਦਮੀ ਟਕਸਾਲ ਦੇ ਹਜ਼ੂਰੀ ਰਾਗੀ ਜਥੇ ਬਹੁਤ ਹੀ ਸਨਮਾਨਯੋਗ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਬਹੁਤ ਹੀ ਗੁਰਬਾਣੀ ਦਾ ਰਸ ਪਿੰਨਾ ਕੀਰਤਨ, ਖਾਸ ਕਰਕੇ ਬਸੰਤ ਰਾਗ ਦੇ ਸ਼ਬਦਾਂ ਦਾ ਕੀਰਤਨ ਆਪ ਜੀ ਨੂੰ ਸਰਵਣ ਕਰਵਾਇਆ। ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਤਲਾਲ ਦੇਵ, ਸੰਕਰ ਸੰਕਰ ਮੌਲਿਓ ਯੋਗ ਧਿਆਨ, ਇਹ ਸਾਰੇ ਬਸੰਤ ਰਾਗ ਦੇ ਜੋ ਸ਼ਬਦ ਹੈ ਉਹ ਸੰਗਤਾਂ ਨੇ ਬੜੇ ਪ੍ਰੇਮ ਨਾਲ, ਸ਼ਰਧਾ ਨਾਲ, ਉਤਸ਼ਾਹ ਨਾਲ ਸਰਵਣ ਕੀਤੇ ਹਨ। ਅੱਜ ਰਾਤਰੀ ਨੂੰ ਬਸੰਤ ਰਾਗ ਦੀ ਸੰਪੂਰਨਤਾ ਹੋ ਜਾਣੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸਾਲ ਵਿੱਚ ਮਾਘ ਦੀ ਸੰਗਰਾਂਦ ਤੋਂ ਲੈ ਕੇ ਚੇਤ ਦੀ ਸੰਗਰਾਂਦ ਤੱਕ, ਜੇ ਚੇਤਰ ਦੀ ਸੰਗਰਾਂਦ ਤੋਂ ਬਾਅਦ ਹੋਲਾ ਮਹੱਲਾ ਆਉਂਦਾ ਤਾਂ ਹੋਲੇ ਮਹੱਲੇ ਦੇ ਜੋੜ ਮੇਲਿਆਂ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਬਸੰਤ ਰਾਗ ਦਾ ਕੀਰਤਨ ਕੀਤਾ ਜਾਂਦਾ। ਇਹ ਸਤਿਗੁਰਾਂ ਨੇ ਮਰਜ਼ਾਦਾ ਬਣਾਈ ਹੈ। ਔਰ ਅੱਜ ਰਾਤਰੀ ਦੀ ਅਖੀਰਲੀ ਚੌਂਕੀ, ਅਖੀਰਲਾ ਕੀਰਤਨ ਬਸੰਤ ਰਾਗ ਦਾ ਕਰਕੇ ਬਸੰਤ ਰਾਗ ਦੀ ਸੰਪੂਰਨਤਾ ਹੁੰਦੀ ਹੈ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਅੱਜ ਬਸੰਤ ਰਾਗ ਦਰਬਾਰ ਸਜ ਰਹੇ ਹਨ, ਉੱਥੇ ਵੀ ਅੱਜ ਬਸੰਤ ਰਾਗ ਦੀ ਸੰਪੂਰਨਤਾ ਹੋ ਜਾਣੀ ਹੈ। ਔਰ ਇੱਥੇ ਵੀ ਬਸੰਤ ਰਾਗ ਦੇ ਕੀਰਤਨ ਦੀ ਸੰਪੂਰਨਤਾ ਹੋ ਰਹੀ ਹੈ। ਆਓ ਹੁਣ ਮੈਂ ਸਮਾਂ ਵਧੇਰੇ ਨਾ ਲਵਾਂ, ਗੁਰ ਇਤਿਹਾਸ ਦੀ ਕਥਾ ਪੂਰੇ ਮਨ ਦੀ ਇਕਾਗਰਤਾ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੋ, ਕਿਉਂਕਿ ਸਮਾਂ ਅੱਜ ਬਹੁਤ ਸੰਕੋਚਮਾ ਹੈ, ਜ਼ਿਆਦਾ ਸਮਾਂ ਨਹੀਂ ਮੈਂ ਲੈ ਸਕਾਂਗਾ। ਸਿੱਖ ਪੰਥ ਦੇ ਪ੍ਰਸਿੱਧ ਵਿਦਵਾਨ ਬਹਾਦਰ ਬ੍ਰਹਮ ਗਿਆਨੀ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੀਨਾ ਸਰੂਪ, ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਅੰਸ਼ ਬੰਸ਼, ਮਹਾਂਪੁਰਖ ਸਿੱਖ ਪੰਥ ਦੇ ਪ੍ਰਸਿੱਧ ਵਿਦਵਾਨ, ਮਹਾਨ ਪ੍ਰਚਾਰਕ ਸੰਤ ਬਾਬਾ ਬੰਤਾ ਸਿੰਘ ਜੀ ਮੁੰਡੇ ਪਿੰਡ ਵਾਲਿਆਂ ਨੇ ਵੀ 8:30 ਗੁਰਮਤਿ ਦੀਆਂ ਵਿਚਾਰਾਂ ਤੁਹਾਨੂੰ ਸਰਵਣ ਕਰਵਾਉਣੀਆਂ ਹਨ। ਉਸ ਤੋਂ ਉਪਰੰਤ ਸਿੰਘ ਸਾਹਿਬਾਨਾਂ ਨੇ ਵੀ ਆਉਣਾ। ਇੱਕ ਮੇਰੀ ਅੱਜ ਗੁਜ਼ਾਰਿਸ਼ ਹੈ ਕਿ ਅੱਜ ਸੰਪੂਰਨਤਾ ਦਾ ਦੀਵਾਨ ਹੈ, ਉੱਠ ਕੇ ਜਾਣ ਦੀ ਕਾਹਲੀ ਨਾ ਕਰਿਓ, ਛੇਤੀ ਵੀ ਲੰਮੇ ਪੈਣ ਦੀ ਖੇਚਲਾ ਨਾ ਕਰਿਓ। ਜਿੰਨਾ ਚਿਰ ਸਿੰਘ ਸਾਹਿਬਾਨ ਵਿਦਵਾਨ ਬੋਲ ਕੇ ਸਮਾਪਤੀ ਨਾ ਕਰ ਦੇਣ, ਉਨਾ ਚਿਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਚੌਂਕੜੇ ਮਾਰ ਕੇ ਬੈਠੋ, ਸੌਣਾ ਨਹੀਂ, ਲੰਮੇ ਨਹੀਂ ਪੈਣਾ, ਗੱਲਾਂ ਨਹੀਂ ਕਰਨੀਆਂ, ਪੂਰੀ ਇਕਾਗਰਤਾ ਨਾਲ ਬੈਠ ਕੇ ਦੀਵਾਨ ਵਿੱਚ ਹਾਜ਼ਰੀ ਭਰਨੀ ਹੈ। ਸਾਰਿਆਂ ਨੇ ਬੇਨਤੀ ਸਵੀਕਾਰ ਕਰਨੀ। ਆਓ ਹੁਣ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭਾਈ ਮੋਹਕਮ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਨੇ ਸ਼ਹੀਦਾਂ ਦੀ ਗਾਥਾ ਪੁੱਛੀ ਹੈ ਕਿ ਸ਼ਹੀਦ ਕਿਹਨਾਂ ਨੂੰ ਕਿਹਾ ਜਾਂਦਾ ਹੈ। ਸਤਿਗੁਰੂ ਜੀ ਸ਼ਹੀਦਾਂ ਬਾਬਤ ਖਾਲਸੇ ਨੂੰ ਗਿਆਨ ਕਰਾ ਰਹੇ ਹਨ, ਉਹ ਰਹਿੰਦਾ ਪ੍ਰਸੰਗ ਆਪ ਸੰਗਤਾਂ ਸਰਵਣ ਕਰੋ।
ਇੱਕ ਵੇਰੀ ਸਾਰੇ ਇਕਾਗਰਤਾ ਦਾ ਸਬੂਤ ਦਿੰਦੇ ਹੋਏ ਸਤਿਗੁਰਾਂ ਦੇ ਚਰਨਾਂ ਵਿੱਚ ਆਪਣੀ ਮਨ ਬਿਰਤੀ ਨੂੰ ਜੋੜ ਕੇ ਗੱਡ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀਓ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲਖ ਹੋ ਅਸ਼ੁਭ ਪੀ ਇਨਹੋ ਮੈਂ ਸ਼ੁਭ ਅਹੈ ਕਨੇਰੇ। ਸਾਧ ਸੰਗਤ ਜੀ, ਮਹਾਰਾਜ ਜੀ ਨੇ ਕੱਲ ਦੱਸਿਆ ਸੀ ਸੱਚੇ ਪਾਤਸ਼ਾਹ ਜੀ ਨੇ ਕਿ ਮੁਸਲਮਾਨਾਂ ਵਿੱਚ ਸ਼ਹੀਦਾਂ ਨੂੰ ਬੈਤਾਲ ਕਿਹਾ ਜਾਂਦਾ ਹੈ। ਬੈਤਾਲ ਜਿਸ ਦਾ ਹਵਾ ਵਿੱਚ ਘਰ ਹੋਵੇ, ਜਿਹੜਾ ਰੂਹ ਦੇ ਜਾਮੇ ਵਿੱਚ ਵਿਚਰਦਾ, ਸਥੂਲ ਸਰੀਰ ਤੋਂ ਬਿਨਾਂ ਵਿਚਰਦਾ। ਹਾਂ, ਸ਼ਹੀਦਾਂ ਵਿੱਚ ਇਹ ਸ਼ਕਤੀ ਜ਼ਰੂਰ ਹੁੰਦੀ ਹੈ, ਜੇ ਉਹ ਚਾਹੁਣ ਤਾਂ ਆਪਣਾ ਸਰੀਰ ਧਾਰਨ ਕਰ ਸਕਦੇ ਹੈ। ਇਹ ਸਿੱਧਾਂ ਵਿੱਚ ਵੀ ਸ਼ਕਤੀ ਹੁੰਦੀ ਹੈ ਕਿ ਉਹ ਆਪਣੇ ਸਰੀਰ ਜਿੱਥੇ ਮਰਜ਼ੀ ਪ੍ਰਗਟ ਕਰ ਲੈਣ। ਸ਼ਹੀਦਾਂ ਵਿੱਚ ਵੀ ਇਹ ਸ਼ਕਤੀ ਹੁੰਦੀ ਹੈ ਕਿ ਉਹ ਹਾਂ ਕਿਸੇ ਦੀ ਸ਼ਰਧਾ ਭਾਵਨਾ ਪੂਰੀ ਕਰਨ ਵਾਸਤੇ, ਕਿਸੇ ਨਾਲ ਬਚਨ ਬਲਾਸ ਕਰਨ ਵਾਸਤੇ, ਕਿਸੇ ਨੂੰ ਤਾਰਨ ਵਾਸਤੇ, ਕਿਸੇ ਦਾ ਸੰਕਟ ਹਰਨ ਵਾਸਤੇ, ਦੂਰ ਕਰਨ ਵਾਸਤੇ ਆਪਣਾ ਸਰੀਰ ਦਾ ਜਾਮਾ ਉਹ ਧਾਰਨ ਕਰ ਲੈਂਦੇ ਆ। ਸਰੀਰ ਵਰਗੀ ਉਹ ਆਪਣੀ ਦੇਹ ਨੂੰ, ਸੂਖਮ ਪਵਿੱਤਰ ਰੂਹ ਨੂੰ, ਉਹ ਜਿਹੜੀ ਸ਼ਕਤੀਮੈ ਪਿੰਡ ਹੁੰਦਾ, ਉਹ ਸ਼ਕਤੀਮੈ ਜਿਹੜਾ ਸ਼ਹੀਦਾਂ ਦਾ ਸੂਖਮ ਪਿੰਡ, ਸੂਖਮ ਰੂਹ ਹੁੰਦੀ ਹੈ, ਉਸ ਨੂੰ ਸਰੀਰ ਵਿੱਚ ਵੀ ਬਦਲ ਲੈਂਦੇ ਹਨ। ਪਰ ਬੈਤਾਲ ਉਹਨਾਂ ਨੂੰ ਇਸ ਕਰਕੇ ਕਿਹਾ ਜਾਂਦਾ ਜਿਹੜੇ ਹਵਾ ਵਿੱਚ ਵਿਚਰਦੇ ਆ, ਆਕਾਸ਼ ਵਿੱਚ ਜਿਹੜੇ ਚੱਕਰ ਲਾਉਂਦੇ ਆ, ਜੀਵਾਂ ਦੇ ਕਰਮ ਕਿਰਿਆ ਨੂੰ ਵੇਖਦੇ ਹਨ। ਹੈ ਸੁਭਾਵ ਤ੍ਰੈ ਵਿਦਨ ਗੁਣ ਸਤ ਰਜ ਤਮ ਕੇਰੇ। ਔਰ ਦੂਸਰਾ, ਧਾਰਮਿਕ ਗ੍ਰੰਥਾਂ ਦੇ ਵਿੱਚ, ਸਨਾਤਨ ਧਰਮ ਦੇ ਵਿੱਚ ਉਹਨਾਂ ਨੂੰ ਵਿਦਿਆ ਧਰ ਵੀ ਕਿਹਾ ਜਾਂਦਾ। ਆਕਾਸ਼ ਵਿੱਚ ਵਿਚਰਨ ਵਾਲੇ ਦੇਵਤੇ ਨਾ ਹੀ ਵੱਖ ਵੱਖ ਹਨ, ਅਰਥ ਇੱਕੋ ਹੀ ਹੈ। ਇਸ ਤਰ੍ਹਾਂ ਦੋ ਤਰ੍ਹਾਂ ਦੇ ਇਹਨਾਂ ਧਰਮਾਂ ਵਿੱਚ ਸ਼ਹੀਦਾਂ ਦੇ ਰੁਤਬਿਆਂ ਦੇ ਨਾਮ ਹਨ। ਮੁਸਲਮਾਨਾਂ ਵਿੱਚ ਉਹਨਾਂ ਨੂੰ ਬੈਤਾਲ ਕਿਹਾ ਜਾਂਦਾ ਹੈ, ਹਿੰਦੂ ਧਰਮ ਦੇ ਵਿੱਚ ਉਹਨਾਂ ਨੂੰ ਵਿਦਿਆ ਧਰ ਵੀ ਕਿਹਾ ਜਾਂਦਾ ਹੈ। ਹਨ ਉਹ ਸ਼ਹੀਦ। ਔਰ ਮਹਾਰਾਜ ਕਹਿੰਦੇ ਇਹਨਾਂ ਵਿੱਚੋਂ ਅਸ਼ੁਭ ਵੀ, ਸਾਰੇ ਸ਼ਹੀਦਾਂ ਦੇ ਇੱਕੋ ਜਿਹੇ ਸੁਭਾਅ ਨਹੀਂ ਹੁੰਦੇ। ਮਹਾਰਾਜ ਕਹਿੰਦੇ ਕਈ ਭਾਈ ਇਹਨਾਂ ਵਿੱਚੋਂ ਅਸ਼ੁਭ ਵੀ ਹੁੰਦੇ ਆ, ਬੜੇ ਦੁੱਖ ਕਸ਼ਟ ਦੇਣ ਵਾਲੇ ਵੀ ਹੁੰਦੇ ਆ, ਔਰ ਕਈ ਸ਼ੁਭ ਹੈ ਹਨੇਰੇ, ਕਈ ਸ਼ੁਭ ਪਵਿੱਤਰ ਸ਼ਾਂਤੀ ਵਰਤਾਉਣ ਵਾਲੇ, ਕੇਵਲ ਬਖਸ਼ਿਸ਼ਾਂ ਕਰਨ ਵਾਲੇ, ਤਾਰਨ ਵਾਲੇ, ਕਿਰਪਾ ਕਰਨ ਵਾਲੇ ਵੀ ਹੁੰਦੇ ਹਨ। ਔਰ ਤਿੰਨ ਤਰ੍ਹਾਂ ਦੇ ਇਹਨਾਂ ਦੇ ਸੁਭਾਅ ਵੀ ਸ਼ਹੀਦਾਂ ਦੇ ਹੁੰਦੇ ਹੈ। ਸਤੋ ਗੁਣੀ, ਬਿਲਕੁਲ ਸ਼ਾਂਤ ਸੁਭਾਅ ਵਾਲੇ, ਜਿਵੇਂ ਧੰਨ ਬਾਬਾ ਦੀਪ ਸਿੰਘ ਜੀ ਜੈਸੇ ਮਹਾਂਪੁਰਖ, ਧੰਨ ਭਾਈ ਮਨੀ ਸਿੰਘ ਜੀ ਇਸੇ ਤਰ੍ਹਾਂ, ਧੰਨ ਭਾਈ ਤਾਰੂ ਸਿੰਘ ਸਾਹਿਬ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਢਾਰ ਸਿੰਘ ਸਾਹਿਬ ਜੀ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ, ਇਹ ਸ਼ਾਂਤ ਸੁਭਾਅ ਦੇ ਸ਼ਹੀਦ ਹਨ। ਦੂਜੇ ਰਜੋ ਗੁਣੀ ਸ਼ਹੀਦ ਹੁੰਦੇ ਹੈ ਜਿਹੜੇ, ਸਾਧ ਸੰਗਤ ਜੀ ਕੋਈ ਕਾਮਨਾ ਕਰੋ, ਉੱਥੇ ਮਨ ਇੱਛਾ ਲੈ ਕੇ ਜਾਓ ਵੀ ਸ਼ਹੀਦੋ ਮੇਰਾ ਆਹ ਕੰਮ ਪੂਰਾ ਹੋ ਜਾਏ, ਮੈਂ ਕੜਾਹ ਪ੍ਰਸ਼ਾਦ ਦੀ ਦੇਖ ਕਰਾਵਾਂਗਾ।
ਇਤਨੀ ਮਾਇਆ ਇਸ ਅਸਥਾਨ ਤੇ ਤੁਹਾਡੇ ਚਰਨਾਂ ਵਿੱਚ ਭੇਟਾ ਕਰਾਂਗਾ, ਵਸਤਰ ਭੇਟਾ ਕਰਾਂਗਾ। ਪੂਜਾ ਦਾ ਮਨ ਵਿੱਚ ਸੰਕਲਪ ਹੋਣਾ, ਸਤਿਕਾਰ ਦਾ ਮਨ ਵਿੱਚ ਇੱਛਾ ਹੋਣੀ। ਰਜੋ ਖੁਣੀ ਰਾਜਸੀ ਖਿਆਲਾਂ ਨੂੰ ਕਿਹਾ ਜਾਂਦਾ ਨਾ, ਰਜੋ ਗੁਣੀ ਖਿਆਲ ਮੈਂ ਸੌਖਾ ਕਹਿੰਦਾ, ਜਿਨ੍ਹਾਂ ਦੇ ਮਨ ਵਿੱਚ ਪੂਜਾ ਕਰਾਉਣ ਦੀ ਇੱਛਾ ਰਹਿ ਜਾਂਦੀ ਹੈ ਉਹ ਵੀ ਸ਼ਹੀਦ ਹੁੰਦੇ ਹੈ। ਤੀਜੇ ਤਮੋ ਗੁਣੀ ਫਿਰ ਡਾਂਗ ਫੜ ਲੈਂਦੇ ਹੈ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਨਾ ਫਤਿਹਗੜ੍ਹ ਸਾਹਿਬ, ਭਾਈ ਰਤਨ ਸਿੰਘ ਜੀ ਭੰਗੂ ਜੀ ਨੇ ਪੰਥ ਪ੍ਰਕਾਸ਼ ਵਿੱਚ ਲਿਖਿਆ, ਕਹਿੰਦੇ ਉਸ ਦਿਨ ਤੋਂ ਸੂਬੇ ਦੀ ਕਚਹਿਰੀ ਦੇ ਆਲੇ ਦੁਆਲੇ ਕੋਈ ਬੰਦਾ ਮੈਲੀ ਕਿਰਿਆ ਨਹੀਂ ਕਰਨ ਵਾਸਤੇ ਨੇੜੇ ਤੇੜੇ ਆ ਸਕਦਾ ਸੀ। ਜੇ ਕੋਈ ਆਉਂਦਾ ਤਾਂ ਸ਼ਹੀਦ ਸਿੰਘ ਫੜ ਕੇ ਸਲੋਤਰ ਫੇਰ ਕੇ ਕੁੱਟ ਕੇ ਸੋਧਾਂ ਲਾ ਕੇ ਭਜਾ ਦਿੰਦੇ ਸਨ। ਉਹ ਵੀਰ ਅਸੀਂ ਸ਼ਹੀਦ ਹੁੰਦੇ ਆ ਜਿਹੜੇ ਐਨ ਸੋਧਾ ਲਾ ਕੇ ਸਿੱਧਾ ਕਰ ਦਿੰਦੇ ਆ ਚੰਗੀ ਤਰ੍ਹਾਂ। ਉਹ ਤਮੋ ਗੁਣੀ ਵੀਰਾ ਸੁਭਾਅ ਵਾਲੇ, ਤਮੋ ਗੁਣੀ ਵੀ ਹੁੰਦੇ ਹਨ, ਤਿੰਨ ਤਰ੍ਹਾਂ ਦੇ ਇਹਨਾਂ ਦੇ ਸੁਭਾਅ। ਇਹ ਸ਼ਹੀਦਾਂ ਦੇ ਸੁਭਾਅ ਨਹੀਂ, ਸਾਡੇ ਵਿੱਚ ਵੀ ਤਿੰਨ ਤਰ੍ਹਾਂ ਦਾ ਸੁਭਾਅ ਹੈ। ਕਈ ਬੰਦੇ ਬੜੇ ਸ਼ਾਂਤੀ ਸੁਭਾਅ ਵਾਲੇ, ਉਹਨਾਂ ਨੂੰ ਸਤੋ ਗੁਣੀ ਕਿਹਾ ਜਾਂਦਾ। ਕਈ ਰਜੋ ਗੁਣੀ ਰਾਜਸੀ ਖਿਆਲਾਂ ਵਾਲੇ ਹੁੰਦੇ ਆ, ਰਾਜ ਦੀ ਇੱਛਾ, ਰਾਜ ਦੀ ਪਦਵੀ ਜਾਂ ਰਾਜ ਵਾਲੀ ਵਿਭੂਤੀ ਨੂੰ ਇਕੱਠੀ ਕਰਨ ਵਿੱਚ ਧਿਆਨ ਹੋਣਾ। ਕਈ ਤਮੋ ਗੁਣੀ ਕ੍ਰੋਧੀ ਖਿਆਲਾਂ ਵਾਲੇ, ਇਹ ਸਾਡੇ ਵਿੱਚ ਵੀ ਇਹੀ ਸੁਭਾਅ ਵਰਤਦੇ ਆ। ਰਜਗੁਣ ਤਮ ਗੁਣ ਸਤ ਗੁਣ ਕਈ ਹੈ, ਇਹ ਤੇਰੀ ਸਭ ਮਾਇਆ। ਜੀਵਾਂ ਦੇ ਸੁਭਾਅ ਵੀ ਵਾਹਿਗੁਰੂ ਨੇ ਸਤੋ ਗੁਣੀ, ਰਜੋ ਗੁਣੀ, ਤਮੋ ਗੁਣੀ ਬਣਾਏ ਹੈ। ਇਸ ਕਰਕੇ ਸਾਧ ਸੰਗਤ ਜੀ ਕਹਿੰਦੇ ਤਿੰਨ ਤਰ੍ਹਾਂ ਦੇ ਮਹਾਰਾਜ ਕਹਿੰਦੇ ਸੁਭਾਵਾਂ ਵਾਲੇ ਸ਼ਹੀਦ ਹੁੰਦੇ ਹਨ। ਸੰਗਤ ਤੇ ਪੁਜਵਾ ਬਈ ਜੋ ਹੈ ਇਨ ਕੇਰੀ। ਜਿਹੜੀ ਸ਼ਹੀਦਾਂ ਦੀ ਸੰਗਤ ਹੁੰਦੀ ਹੈ, ਸ਼ਹੀਦ ਆਪਣੀ ਸੰਗਤ ਕੋਲੋਂ ਖਾਸ ਤੌਰ ਤੇ ਆਪਣੀ ਪੂਜਾ ਵਡਿਆਈ ਸਨਮਾਨ ਕਰਾਉਂਦੇ ਐ, ਪੂਜਾ ਕਰਾਉਂਦੇ ਐ। ਪੂਰੀ ਕਰਤ ਸੋ ਕਾਮਨਾ ਜਸ ਜਨ ਹੈ ਕੇਰੀ। ਪੂਜਾ ਵੀ ਕਰਾਉਂਦੇ ਐ, ਜਿਹਦੀ ਜਿਹਦੀ ਜੋ ਜੋ ਕਾਮਨਾ ਇੱਛਾ ਹੁੰਦੀ ਹੈ ਪੂਰੀ ਵੀ ਕਰ ਦਿੰਦੇ ਹਨ। ਦੁੱਖ ਸੁੱਖ ਕੇ ਦਾਤਾ ਅਹੈ ਦੇਤੇ ਸਭ ਪ੍ਰਾਨੀ। ਆਖੋ ਭਾਈ ਵਾਹਿਗੁਰੂ ਸਾਹਿਬਜ਼ਾਦੇ ਵਾਹਿਗੁਰੂ ਸ਼ਹੀਦਾਂ ਬਾਬਤ ਕਹਿ ਰਹੇ ਐ, ਇਹ ਦੁੱਖ ਦੇਣ ਦੇ ਵੀ ਸੁੱਖ ਦੇਣ ਦੇ ਵੀ ਦਾਤੇ ਹੈ ਸ਼ਹੀਦ। ਬਾਬਾ ਨੌਧ ਸਿੰਘ ਜੀ ਦੇ ਸ਼ਹੀਦੀ ਸਮਾਧੇ ਦੇ ਕੋਲ ਦੀ ਨਮਸਕਾਰ ਕੀਤਿਆਂ ਤੋਂ ਬਿਨਾਂ ਕੋਈ ਲੰਘ ਕੇ ਵਿਖਾਵੇ, ਉਦੋਂ ਹੀ ਸਾਧ ਸੰਗਤ ਜੀ ਉਹਨੂੰ ਫਲ ਮਿਲ ਜਾਂਦਾ, ਸੋਧਾ ਲੱਗ ਜਾਂਦਾ। ਉਹ ਸ਼ਹੀਦ ਸਿੰਘਾਂ ਵਿੱਚ ਇਹ ਸ਼ਕਤੀ ਹੈ, ਇਹ ਕਈ ਵਾਰੀ ਬੰਦੇ ਨੂੰ ਸਿੱਧੇ ਰਸਤੇ ਪਾਉਣ ਲਈ ਦੁੱਖ ਵੀ ਦੇ ਦਿੰਦੇ ਹੈ। ਦੁੱਖ ਦੇਣ ਦੇ ਵੀ ਇਹ ਸਮਰੱਥ ਹਨ, ਸੁੱਖ ਵੀ ਦੇ ਦਿੰਦੇ ਆ ਸਾਰੇ ਪ੍ਰਾਣੀਆਂ ਨੂੰ। ਸੁੱਖ ਦੁੱਖ ਦੇਣ ਵਾਲੇ ਦਾਤੇ ਵੀ ਮੰਨੇ ਜਾਂਦੇ ਆ। ਸਰਬ ਕਲਾ ਸਮਰੱਥ ਇਹੋ ਧਰ ਸ਼ਕਤ ਮਹਾਨੀ। ਕਲਗੀਧਰ ਕਹਿੰਦੇ ਸਾਰੀਆਂ ਸ਼ਕਤੀਆਂ ਕਰਕੇ ਸ਼ਹੀਦ ਸਮਰੱਥ ਹੁੰਦੇ ਆ, ਸ਼ਕਤੀਵਾਨ ਹੁੰਦੇ ਆ, ਬੜੀਆਂ ਸ਼ਕਤੀਆਂ ਇਹਨਾਂ ਦੇ ਵਿੱਚ ਹੁੰਦੀਆਂ ਹਨ। ਦੇ ਕਰ ਇਨਕੋ ਭਰਤ ਖੰਡ ਸੁਰ ਸੁਰਗ ਸਿਧਾਰੇ। ਕਹਿੰਦੇ ਜਦੋਂ ਦੇ ਧਰਮ ਦੇ ਜੰਗਾਂ ਯੁੱਧਾਂ ਦਾ ਇਸ ਧਰਤੀ ਤੇ ਛੇਵੇਂ ਪਾਤਸ਼ਾਹ ਜੀ ਤੋਂ ਲੈ ਕੇ ਜ਼ੁਲਮ ਦਾ ਨਾਸ਼ ਕਰਨ ਵਾਸਤੇ ਕਹਿੰਦੇ ਪਹਿਰਾ ਚੱਲਿਆ ਨਾ, ਉਦੋਂ ਦੇ ਜਿਹੜੇ ਦੇਵਤੇ ਸਨ ਨਾ ਭਰਤ ਖੰਡ, ਇਸ ਭਾਰਤ ਭੂਮੀ ਦੇ ਵਿੱਚ ਜਿਨ੍ਹਾਂ ਦਾ ਨਿਵਾਸ ਸੀ, ਉਹ ਦੇਵ ਰੂਹਾਂ ਦੇਵਤੇ
ਮਾਤ ਲੋਕ ਦਾ ਇਸ ਲੋਕ ਦਾ ਰਾਜ ਸ਼ਹੀਦਾਂ ਨੂੰ ਦੇ ਕੇ ਆਪ ਸਵਰਗਾਂ ਨੂੰ ਚਲੇ ਗਏ ਹਨ। ਬੈਠੇ ਜਾਏ ਨਿਸ਼ਚਿੰਤ ਹੋਏ ਸਾਂਭੀ ਸਭ ਕਾਰੇ, ਉਹ ਨਿਸ਼ਚਿੰਤ ਹੋ ਕੇ ਸਵਰਗ ਵਿੱਚ ਚਲੇ ਗਏ ਹੈ ਔਰ ਸ਼ਹੀਦਾਂ ਨੂੰ ਇੱਥੇ ਆਪਣੀ ਥਾਂ ਉਹਨਾਂ ਨੇ ਛੱਡ ਦਿੱਤੀ ਹੈ ਔਰ ਇਸ ਧਰਤੀ ਦੇ ਉੱਤੇ ਮਾਤ ਲੋਕ ਤੇ ਜਿਹੜੇ ਸ਼ਹੀਦ ਹਨ ਹੁਣ ਦੇਵਤਿਆਂ ਵਾਲੀ ਡਿਊਟੀ, ਦੇਵਤਿਆਂ ਵਾਲੇ ਕਾਰਜ ਸ਼ਹੀਦਾਂ ਦੇ ਜਿੰਮੇ ਹੈ। ਸ਼ਹੀਦ ਹੀ ਉਹ ਸਾਰੀਆਂ ਕਾਮਨਾਵਾਂ ਆਦਿਕ ਸਾਰੇ ਸੁੱਖ ਆਦਿਕ ਦੇਣੇ, ਕਸ਼ਟ ਹਰਨੇ, ਇਹ ਸਾਰੇ ਕਾਰਜ ਸ਼ਹੀਦ ਹੀ ਕਰਦੇ ਕਰਾਉਂਦੇ ਹੈ। ਪਹੁੰਚੈ ਜੋ ਦੇਵਨ ਸਭਨ ਅਰਪਤ ਜੇ ਪ੍ਰਾਣੀ, ਕਹਿੰਦੇ ਜੋ ਕੋਈ ਪ੍ਰਾਣੀ ਦੇਵਤਿਆਂ ਨੂੰ ਭੇਟਾ ਕਰਦਾ, ਦੇਵਤਿਆਂ ਅੱਗੇ ਜੋ ਵੀ ਕੋਈ ਅਰਪਿਤ ਕਰਦਾ ਹੈ, ਜੋ ਵੀ ਪ੍ਰਾਣੀ ਦੇਵਤਿਆਂ ਦੇ ਅੱਗੇ ਭੇਟਾ ਕਰਦਾ ਹੈ, ਮਨ ਇੱਛਤ ਸ਼ਰਧਾ ਨਾਲ ਭੇਟਾਵਾਂ ਰੱਖ ਰੱਖ ਕੇ ਸਤਿਕਾਰ ਨਾਲ, ਆਥ ਸ਼ਹੀਦਨ ਹੋਏ ਕੈ ਜੈ ਹੈ ਸਭ ਥਾਨੀ, ਉਹ ਸ਼ਹੀਦਾਂ ਦੇ ਰਾਹੀਂ ਦੇਵਤਿਆਂ ਨੂੰ ਜਾ ਕੇ ਮਿਲਦਾ, ਸ਼ਹੀਦਾਂ ਦੇ ਹੱਥੀਂ ਉਹ ਸਾਰਾ ਕੁਝ ਪਹੁੰਚਦਾ ਉਹਨਾਂ ਦੇ ਕੋਲੇ, ਇਸ ਕਰਕੇ ਸ਼ਹੀਦ ਹੀ ਉੱਥੇ ਪਹੁੰਚਾਉਂਦੇ ਆ ਸਵਰਗ ਵਿੱਚ। ਪਰਮੇਸ਼ਰ ਕਰਤਾ ਪੁਰਖ ਇਸ ਕਾਰ ਲਗਾਏ, ਮਹਾਰਾਜ ਕਹਿੰਦੇ ਭਾਈ ਕਰਤਾ ਪੁਰਖ ਜੋ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ ਨਾ, ਇਸ ਕਾਰ ਵਿੱਚ, ਇਸ ਡਿਊਟੀ ਵਿੱਚ, ਇਸ ਸੇਵਾ ਸੰਭਾਲ ਵਿੱਚ ਵਾਹਿਗੁਰੂ ਨੇ ਸ਼ਹੀਦਾਂ ਨੂੰ ਆਪ ਲਾਇਆ ਹੈ। ਹੋਏ ਸੁਚੇਤ ਨਿਸਕਰਤ ਹੈ ਕਬ ਨਹਿ ਬਿਸਰਾਏ, ਕਹਿੰਦੇ ਸ਼ਹੀਦ ਸੁਚੇਤ ਹੋ ਕੇ ਹਮੇਸ਼ਾ ਵਾਸਤੇ ਢਿੱਲੇ ਜੇ ਨਹੀਂ, ਆਲਸੀ ਨਹੀਂ, ਸ਼ਹੀਦ ਐਨ ਤਿਆਰ ਪਰ ਤਿਆਰ ਹੋ ਕੇ ਸੁਚੇਤ ਹੋ ਕੇ ਨਿਤਾ ਪ੍ਰਤੀ ਸਾਰਿਆਂ ਦੇ ਕਾਰਜ ਕਰਦੇ ਹੈ। ਜਿਹੜਾ ਕੋਈ ਸ਼ਹੀਦਾਂ ਦੇ ਅਰਦਾਸ ਕਰਦਾ, ਉਹਨਾਂ ਦੀ ਸੇਵਾ ਕਰਦਾ, ਉਹਨੂੰ ਕਦੇ ਭੁਲਾਉਂਦੇ ਨਹੀਂ, ਉਹਦੀ ਮਦਦ ਕਰਦੇ, ਉਹਦੀ ਸਹਾਇਤਾ ਕਰਦੇ ਹੈ। ਸ਼ਹੀਦ ਸਭ ਰੀਤ ਕੇ ਲਗ ਬ੍ਰਿੰਦ ਵਿਸਾਲਾ, ਸ਼ਹੀਦ ਵੀ ਹਰ ਤਰ੍ਹਾਂ ਦੇ ਹੈ, ਕੋਈ ਛੋਟੇ ਹੈ, ਕੋਈ ਵੱਡੇ ਹੈ, ਕੋਈ ਥੋੜੀ ਸ਼ਕਤੀ ਵਾਲੇ ਆ, ਕੋਈ ਅਪਾਰ ਸ਼ਕਤੀਆਂ ਦੇ ਮਾਲਕ ਹਨ। ਭੋਜਨ ਅਨਕ ਪ੍ਰਕਾਰ ਕੇ ਅਚਵਹਿ ਸਭ ਕਾਲਾ, ਸ਼ਹੀਦਾਂ ਨੂੰ ਅਨੇਕਾਂ ਤਰ੍ਹਾਂ ਦਾ ਭੋਜਨ ਦਿੱਤਾ ਹੋਇਆ, ਉਹ ਛਕਦੇ ਆ ਹਰ ਸਮੇਂ। ਸਾਡੇ ਵਿੱਚੋਂ ਤਾਂ ਇਹ ਗੱਲਾਂ ਗੁਰਮਤ ਦੀਆਂ ਰਹਿਣੀ ਬਹਿਣੀ ਦੀਆਂ ਉੱਡ ਗਈਆਂ ਖੰਭ ਲਾ ਕੇ। ਪੁਰਾਣੇ ਸਮਿਆਂ ਵਿੱਚ ਕੋਈ ਘਰ ਵਿੱਚ ਦੁੱਖ ਤਕਲੀਫ ਆਉਣੀ, ਕੋਈ ਕਸ਼ਟ ਨਿਵਿਰਤੀ ਵਾਸਤੇ ਬਜ਼ੁਰਗਾਂ ਨੇ, ਸਿਆਣਿਆਂ ਨੇ ਕਹਿਣਾ ਭਾਈ ਪੰਜ ਅੰਮ੍ਰਿਤਧਾਰੀ ਸਿੰਘਾਂ ਨੂੰ ਘਰੇ ਲਿਆ ਕੇ ਪ੍ਰਸ਼ਾਦਾ ਛਕਾਓ, ਬਸਤਰ ਦਿਓ, ਮਾਇਆ ਦਿਓ, ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕਰਨਗੇ। ਉਹ ਗੁਰਸਿੱਖਾਂ ਦੇ ਰਾਹੀਂ ਛਕਿਆ ਹੋਇਆ ਭੋਜਨ ਸ਼ਹੀਦਾਂ ਨੂੰ ਪ੍ਰਵਾਨ ਹੁੰਦਾ ਸੀ, ਗੁਰਸਿੱਖਾਂ ਨੂੰ ਦਿੱਤੇ ਬਸਤਰ ਮਾਇਆ ਪਦਾਰਥ ਉਹ ਸ਼ਹੀਦਾਂ ਦੇ ਦਰ 'ਤੇ ਪ੍ਰਵਾਨ ਹੁੰਦਾ ਸੀ। ਸ਼ਹੀਦ ਗੁਰਸਿੱਖਾਂ ਵਿੱਚ ਬੈਠ ਕੇ ਛਕਦੇ ਹੈ। ਇਸ ਕਰਕੇ ਇਹ ਸਾਡੀ ਪਰੰਪਰਾ ਅੱਜ ਦਿਨ ਬ ਦਿਨ ਖਤਮ ਹੋ ਗਈ। ਕੌਣ ਬਿਠਾਉਂਦਾ ਪਿੰਡਾਂ ਵਿੱਚ ਅੰਮ੍ਰਿਤਧਾਰੀ ਸਿੰਘਾਂ ਨੂੰ ਲੰਗਰ ਛਕਣ ਵਾਸਤੇ? ਜੇ ਪਹਿਲਾਂ ਸਮਰੱਥਾ ਨਹੀਂ ਹੁੰਦੀ ਸੀ, ਇੱਕ ਸਿੰਘ ਨੂੰ ਬੁਲਾ ਕੇ ਸੇਵਾ ਕਰ ਦੇਣੀ, ਦੋ ਤਿੰਨ ਚੌਂ ਪੰਜਾਂ ਨੂੰ ਕਰ ਦੇਵੇ ਤਾਂ ਬਹੁਤ ਹੀ ਵੱਡੀ ਕਿਰਪਾ ਹੈ। ਮਹਾਰਾਜ ਸਾਹਿਬ ਨੇ ਕਿਹਾ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਕੋਲ ਹੀ ਹੈ ਸਭ, ਵਰਤਣਾ ਨਹੀਂ ਸਾਨੂੰ ਆਉਂਦਾ ਜਾਂ ਅਸੀਂ ਛੱਡ ਗਏ। ਆਪਣੇ ਬਜ਼ੁਰਗਾਂ ਦੇ ਚੰਗੇ ਕਹੇ ਹੋਏ ਬਚਨਾਂ ਦਾ ਅਸੀਂ ਤਿਆਗ ਕਰ ਦਿੱਤਾ, ਪੱਲੇ ਹੀ ਝਾੜ ਦਿੱਤਾ, ਦੁੱਖ ਭੋਗ ਰਹੇ ਹਾਂ, ਭੋਗੀ ਜਾਓ, ਫਿਰ ਇਹ ਦੁੱਖਾਂ ਤੋਂ ਫਿਰ ਖਹਿੜਾ ਥੋੜ੍ਹੋ ਛੁੱਟਣਾ। ਸ਼ਹੀਦਾਂ ਨੇ
ਸਾਧ ਸੰਗਤ ਜੀ ਫਿਰ ਨੂੜ ਕੇ ਸੇਵਾ ਲੈ ਹੀ ਲੈਣੀ ਹੈ ਕਿਸੇ ਨਾ ਕਿਸੇ ਤਰ੍ਹਾਂ। ਚਾੜ ਦਿੰਦੇ ਆ ਕੜਾਕਾ, ਫਿਰ ਪਤਾ ਲੱਗ ਜਾਂਦਾ ਬੰਦਾ ਜਦੋਂ ਚੀਕਾਂ ਨਿਕਲ ਜਾਂਦੀਆਂ, ਜਦੋਂ ਆਪਣੀ ਆਈ ਤੇ ਸ਼ਹੀਦ ਸਿੰਘ ਆ ਜਾਂਦੇ ਆ। ਸੋ ਇਸ ਕਰਕੇ ਅਨੇਕਾਂ ਤਰ੍ਹਾਂ ਦੇ ਭੋਜਨ ਵੀ ਛਕਦੇ ਆ ਸ਼ਹੀਦ, ਪਰ ਛਕਾਉਣ ਵਾਲਾ ਹੋਵੇ। 36 ਪ੍ਰਕਾਰ ਦੇ ਭੋਜਨ, ਹੋਰ ਭੋਜਨ ਨਾ ਕੋਈ ਸਮਝ ਲਓ, ਮਾਸ ਸ਼ਰਾਬ ਆਦਿਕ ਲੋਕ ਚੜ੍ਹਾਈ ਜਾਂਦੇ ਆ। 36 ਪ੍ਰਕਾਰ ਦਾ ਸਤੋ ਗੁਣੀ ਭੋਜਨ ਪ੍ਰਸ਼ਾਦਾ ਬਣਾਇਆ ਹੋਇਆ, ਸੁੱਚ ਪਵਿੱਤਰਤਾ ਨਾਲ ਵਿਵੇਕ ਨਾਲ ਬਣਾਇਆ ਹੋਇਆ ਭੋਜਨ ਸ਼ਹੀਦਾਂ ਅੱਗੇ ਅਰਦਾਸ ਕਰੋਗੇ, ਸ਼ਹੀਦ ਜ਼ਰੂਰ ਛਕਣਗੇ। ਹਰ ਸਮੇਂ ਛਕਦੇ ਹਨ ਅਨੇਕਾਂ ਤਰ੍ਹਾਂ ਦੇ ਭੋਜਨ ਵੀ। ਸੂਖਮ ਬਸਤਰਨ ਬਰਨ ਬਹੁ ਨਿਜ ਤਨ ਪਰ ਧਾਰੇ, ਬੜੇ ਸੂਖਮ ਬਹੁਤ ਪਤਲੇ ਤੋਂ ਪਤਲੇ ਬਸਤਰ ਸ਼ਹੀਦ ਸੰਘ ਵੱਖ ਵੱਖ ਚਾਰ ਰੰਗਾਂ ਦੇ, ਸਫੇਦ ਰੰਗ ਦੇ ਵੀ, ਨੀਲੇ ਰੰਗ ਦੇ ਵੀ, ਪੀਲੇ ਰੰਗ ਦੇ ਵੀ, ਚਿੱਟੇ ਰੰਗ ਦਾ ਵੀ, ਕਾਲੇ ਰੰਗ ਦਾ ਵੀ। ਜ਼ਿਆਦਾ ਸ਼ਹੀਦ ਸਿੰਘ ਕੇਸਰੀ ਰੰਗ ਦਾ ਪੁਸ਼ਾਕਾ ਪਾਉਂਦੇ ਹੈ, ਸਫੇਦ ਰੰਗ ਦੇ ਵੀ ਪਾਉਂਦੇ ਹੈ। ਇਸ ਕਰਕੇ ਵੱਖਰੇ ਵੱਖਰੇ ਇਹਨਾਂ ਰੰਗਾਂ ਦੇ ਸ਼ਹੀਦ ਸਿੰਘ ਆਪਣੇ ਤਨ ਉੱਤੇ ਵਸਤਰ ਵੀ ਸਜਾਉਂਦੇ ਆ, ਪਾਉਂਦੇ ਆ। ਅਸਵਾਰੀ ਸਭ ਰੀਤ ਕੀ ਆ ਰੋਹੇ ਬਿਹਾਰੇ, ਸ਼ਹੀਦ ਅਸਵਾਰੀਆਂ ਤੇ ਵੀ ਚੜ੍ਹਦੇ ਆ, ਘੋੜਿਆਂ ਤੇ ਵੀ ਚੜ੍ਹਦੇ ਆ, ਹਾਥੀਆਂ ਦੀ ਵੀ ਅਸਵਾਰੀ ਕਰਦੇ ਆ। ਇਉਂ ਵੱਖ ਵੱਖ ਅਸਵਾਰੀਆਂ ਤੇ ਵੀ ਸ਼ਹੀਦ ਸਿੰਘ ਅਸਵਾਰ ਹੁੰਦੇ ਆ। ਅਸਨ ਬਸਨ ਬਾਹਨ ਭਲੇ ਜੇਤਕ ਸਭ ਜੇਤਕ ਲਹਿ ਇਹੋ ਲੈ ਹੈ, ਕਹਿੰਦੇ ਅਸਨ ਅੰਨ ਦਾ ਦਾਨ, ਵਸਤਰਾਂ ਦਾ ਦਾਨ, ਬਾਹਨਾਂ ਦਾ ਦਾਨ, ਭਾਵ ਅਸਵਾਰੀਆਂ ਦਾ ਦਾਨ ਸ਼ਹੀਦ ਲੈਂਦੇ ਆ, ਪ੍ਰਵਾਨ ਕਰਦੇ, ਚੰਗੇ ਤੋਂ ਚੰਗੇ ਲੈਂਦੇ ਆ, ਮਾੜੇ ਦਾਨ ਨਹੀਂ ਲੈਂਦੇ, ਚੰਗੇ ਤੋਂ ਚੰਗੀ ਵਸਤੂ ਸ਼ਹੀਦ ਸਿੰਘ ਜ਼ਰੂਰ ਅੰਗੀਕਾਰ ਕਰਦੇ ਆ। ਆ ਸਾਡੇ 'ਚ ਕਈ ਵਾਰੀ ਇਹੋ ਜਿਹਾ ਸੁਭਾਅ ਹੁੰਦਾ ਕਿ ਸੇਵਾ ਕਰਨ ਲੱਗਿਆਂ, ਦਾਨ ਦੇਣ ਲੱਗਿਆਂ ਕੰਮ ਵੱਡਾ ਕਰਾ ਲਓ ਅਤੇ ਦਾਨ ਮਾੜਾ ਜਿਹਾ, ਕਹਿੰਦੇ ਜਿਹੜਾ ਸਭ ਤੋਂ ਸਸਤਾ ਕੱਪੜਾ ਨਾ ਉਹ ਦਈਂ ਵੇਈ, ਥਾਨ ਕੱਟ ਕੇ ਅਤੇ ਦਸਤਾਰ ਅਸੀਂ ਸ਼ਹੀਦਾਂ ਦੇ ਨਿਮਿੱਤ ਦੇਣਾ, ਚੰਗਾ ਨਾਪ ਖਾ ਲੈਣਾ, ਰੁੱਖਾ ਸੁੱਖਾ ਸ਼ਹੀਦਾਂ ਨੂੰ ਦੇ ਦੇਣਾ। ਭਲੇ ਦਾ ਅਰਥ ਹੈ ਚੰਗੇ, ਚੰਗੇ ਤੋਂ ਚੰਗੇ, ਚੰਗੀਆਂ ਸਵਾਰੀਆਂ, ਚੰਗੇ ਪਦਾਰਥ ਸ਼ਹੀਦ ਸਿੰਘ ਸਾਰੇ ਅੰਗੀਕਾਰ ਕਰਦੇ ਲੈਂਦੇ ਜੇ ਕੋਈ ਸ਼ਰਧਾ ਨਾਲ ਚੜਾਵੇ। ਸਭੈ ਮੁਹਾਬ ਸ਼ਹੀਦ ਗਨ ਜਿਮ ਕਿਮ ਕੋ ਦੈ ਹੈ, ਜਿਵੇਂ ਕੋਈ ਜਿਹੜਾ ਜਾਇਜ਼, ਮੁਹਾਬ ਦਾ ਅਰਥ ਹੁੰਦਾ ਜਾਇਜ਼ ਭੇਟਾ, ਸਤਿਕਾਰ ਵਾਲੀ ਭੇਟਾ, ਭਾਵ ਜਿਹੜੀ ਗੁਰਮਤ ਦੇ ਅਨੁਸਾਰ ਪ੍ਰਵਾਨ ਹੈ ਗੁਰੂ ਦੇ ਦਰ ਤੇ। ਲਾਲ ਕੱਪੜੇ ਸ਼ਹੀਦਾਂ ਨੂੰ ਲਿਆ ਕੇ ਦਿਓ, ਕਦੇ ਨਹੀਂ ਭੇਟਾ ਤੁਹਾਡੀ ਅੰਗੀਕਾਰ ਕਰਨਗੇ, ਹਰੇ ਵੀ ਨਹੀਂ ਕਰਨਗੇ ਕਦੇ। ਖਾਲਸੇ ਦੇ ਚਾਰ ਰੰਗਾਂ 'ਚੋਂ ਲੈ ਲੈਣਗੇ, ਖਾਸ ਕਰਕੇ ਤਿੰਨ ਮੁੱਖ ਰੰਗ, ਨੀਲਾ, ਕੇਸਰੀ ਅਤੇ ਸਫੇਦ ਰੰਗ। ਇਸ ਕਰਕੇ ਸ਼ਹੀਦ ਸਿੰਘ ਕਹਿੰਦੇ ਵੇਹਿਤ ਜਿਹੜੀ ਜਾਇਜ਼ ਹੋਵੇ, ਸਹੀ ਗੁਰਮਤ ਮਰਜ਼ਾਦਾ ਅਨੁਸਾਰ ਹੋਵੇ, ਉਹ ਸਾਰੀ ਭੇਟਾ ਲੈ ਲੈਂਦੇ ਆ, ਪ੍ਰਵਾਨ ਕਰ ਲੈਂਦੇ, ਅੰਗੀਕਾਰ ਕਰ ਲੈਂਦੇ ਆ। ਜੇ ਕੋਈ ਸ਼ਰਧਾ ਨਾਲ ਦੇ ਦੇਵੇ, ਭਾਵਨਾ ਨਾਲ ਦੇ ਦੇਵੇ ਸ਼ਹੀਦਾਂ ਨੂੰ। ਸਭ ਦੀਪਕ ਸਭ ਖੰਡਕ ਸਭ ਸੈਲਨ ਸੈਲਾ, ਨਿਸ਼ਾਨ ਸਾਹਿਬ ਦਾ ਇਸ਼ਨਾਨ ਕਰਾ ਕੇ ਥੜੇ ਦਾ ਧੂਪ ਦੇ ਦਿਓ, ਵਸਤਰ ਰੱਖ ਕੇ ਦੇਗ ਲਿਆ ਕੇ ਅਰਦਾਸ ਕਰ ਦਿਓ, ਸ਼ਹੀਦ ਸਿੰਘ ਉੱਥੋਂ ਹੀ ਪ੍ਰਵਾਨ ਕਰ ਲੈਂਦੇ ਆ, ਮਹਾਰਾਜ ਦੀ ਹਜ਼ੂਰੀ 'ਚੋਂ ਪ੍ਰਵਾਨ ਕਰ ਲੈਂਦੇ ਆ। ਇਸ ਕਰਕੇ ਸਾਰੇ ਸੱਤਾਂ ਦੀਪਾਂ ਨੌ ਖੰਡਾਂ ਵਿੱਚ ਸ਼ਹੀਦ ਸਿੰਘ ਇੱਕ ਥਾਂ 'ਤੇ ਨਹੀਂ,
ਚੰਗੀਆਂ ਤੋਂ ਚੰਗੀਆਂ ਥਾਵਾਂ ਦੀ ਸੈਲ ਵੀ ਕਰਦੇ ਆ, ਯਾਤਰਾ ਵੀ ਕਰਦੇ ਆ। ਸਾਗਰ ਸਲਤਾ ਪਰ ਫਿਰ ਭੁੱਲੇ ਨਹਿ ਪਹਿਲਾ, ਕਹਿੰਦੇ ਸਾਗਰ ਸਮੁੰਦਰਾਂ ਦੇ ਉੱਤੇ ਵੀ ਸੈਲ ਕਰਦੇ ਆ ਸ਼ਹੀਦ, ਸਲਤਾ ਨਦੀਆਂ ਦੇ ਕਿਨਾਰਿਆਂ ਤੇ, ਗੰਦੇ ਪਾਣੀ ਦੇ ਕਿਨਾਰਿਆਂ ਤੇ ਨਹੀਂ, ਸਾਫ਼ ਝੀਲਾਂ ਤੇ, ਸਾਫ਼ ਨਦੀਆਂ ਨਹਿਰਾਂ ਦੇ, ਸਾਫ਼ ਸਮੁੰਦਰ ਦੇ ਜਲ ਦੇ ਕਿਨਾਰਿਆਂ ਦੇ ਉੱਤੇ, ਔਰ ਸਾਫ਼ ਸਵੱਛ ਰਮਣੀਕ ਪਹਾੜੀਆਂ ਵਿੱਚ, ਬਾਗ ਬਗੀਚਿਆਂ ਵਿੱਚ ਸ਼ਹੀਦ ਸਿੰਘ ਜ਼ਰੂਰ ਉੱਥੇ ਜਾ ਜਾ ਕੇ ਚਰਨ ਪਾਉਂਦੇ ਹੈ ਅਤੇ ਉੱਥੇ ਸੈਲ ਸੈਰ ਕਰਦੀਆਂ ਉਹਨਾਂ ਦੀਆਂ ਪਵਿੱਤਰ ਰੂਹਾਂ। ਤਾਂ ਹੀ ਕਹਿੰਦੇ ਹੁੰਦੇ ਸਨ ਨਾ ਬਈ, ਜੇ ਕਿਸੇ ਗੁਰਮੁਖ ਨੇ ਨਾਮ ਜਪਣਾ, ਚੌਥੇ ਪਹਿਰ ਸੁਵਾਕ ਹੈ, ਸੁਰਤਿਆਂ ਉਪਜੈ ਨਟਾਓ, ਇਹਨਾਂ ਦਰਿਆਵਾਂ ਸਿਓਂ ਦੋਸਤੀ, ਮਾਨ ਮੁੱਖ ਸੱਚਾ ਨਾਉ। ਮਨਮੁੱਖ ਨਹੀਂ ਕਰਨਾ ਪਾਠ, ਜਦੋਂ ਅੰਮ੍ਰਿਤ ਵੇਲਾ ਹੁੰਦਾ ਗੁਰਸਿੱਖ, ਚੌਥਾ ਪਹਿਰ ਅੰਮ੍ਰਿਤ ਵੇਲੇ ਦਾ ਉੱਠ ਕੇ ਦਰਿਆਵਾਂ ਦੇ ਕਿਨਾਰਿਆਂ 'ਤੇ ਇਸ਼ਨਾਨ ਕਰਦੇ, ਨਦੀਆਂ ਦੇ ਕਿਨਾਰਿਆਂ 'ਤੇ ਇਸ਼ਨਾਨ ਕਰਦੇ, ਸਰੋਵਰਾਂ 'ਤੇ। ਅੱਜ ਅੰਮ੍ਰਿਤ ਵੇਲੇ ਅਨੰਦਪੁਰ ਸਾਹਿਬ ਸਰੋਵਰਾਂ ਵਿੱਚ ਸੰਗਤ ਇਸ਼ਨਾਨ ਕਰੇਗੀ, ਹੋਲੇ ਮਹੱਲੇ ਦਾ, ਪੁੰਨਿਆਂ ਦਾ ਅਤੇ ਹੋਲੇ ਮਹੱਲੇ ਦਾ। ਔਰ ਸਾਧ ਸੰਗਤ ਜੀ, 1757 ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1757 ਬਿਕਰਮੀ, 1700 ਈਸਵੀ, 57 ਸਾਲ ਪੁਰਾਣਾ ਬਿਕਰਮੀ ਸੰਮਤ ਈਸਵੀ ਨਾਲੋਂ ਗੁਰੂ ਘਰ ਵਿੱਚ ਪ੍ਰਵਾਨ ਵੀ ਬਿਕਰਮੀ ਸੰਮਤ ਹੋਇਆ, ਸਤਿਗੁਰੂ ਜੀ ਨੇ ਆਪ ਕੀਤਾ। ਇਸ ਕਰਕੇ 1700 ਈਸਵੀ, 1757 ਸੰਮਤ ਨੂੰ ਕ੍ਰਿਸ਼ਨ ਪੱਖ ਦੀ ਏਕਮ, ਜਿਹਨੂੰ ਬਦੀ ਸੁਦੀ ਦਾ ਕਿਹਾ ਜਾਂਦਾ ਨਾ ਖਿਆਲ, ਚਾਨਣ ਪੱਖ ਸੁਦੀ ਹੁੰਦਾ ਅਤੇ ਜਿਹੜਾ ਸਾਧ ਸੰਗਤ ਜੀ ਅਧੇਰ ਪੱਖ ਹੁੰਦਾ ਉਹਨੂੰ ਕ੍ਰਿਸ਼ਨ ਪੱਖ ਕਹਿੰਦੇ ਆ। ਉਸ ਦਿਨ ਮਹਾਰਾਜ ਜੀ ਨੇ ਹੋਲਾ ਮਹੱਲਾ ਖਾਲਸੇ ਨੂੰ ਖਡਾਇਆ। ਉਹ ਕੱਲ੍ਹ ਦਾ ਦਿਨ ਹੈ, ਕੱਲ੍ਹ ਨੂੰ ਪੁੰਨਿਆ, ਕੱਲ੍ਹ ਨੂੰ ਉਹ ਪੱਖ ਲੱਗ ਜਾਣਾ। ਐਵੇਂ ਗਲਤ ਭੁਲੇਖੇ ਵਿੱਚ ਕਈ ਸਾਡੇ ਵੀਰ ਪੈ ਗਏ ਹੈ, ਅਖੇ ਜੀ ਪੁੰਨਿਆ ਤੋਂ ਅਗਲੇ ਦਿਨ ਮਹੱਲਾ ਕੱਢਿਆ ਜਾਂਦਾ। ਗੁਰ ਇਤਿਹਾਸ ਤਾਂ ਪੜ੍ਹ ਲਓ, ਇੰਨੀ ਕੁ ਤਾਂ ਸੋਝੀ ਰੱਖਿਆ ਕਰੋ। ਕੋਈ ਗੱਲ ਕਰਨ ਲੱਗਿਆ ਉੱਦਾਂ ਕਹਾਉਣਾ ਆਪਣੇ ਆਪ ਨੂੰ ਪੰਥ ਦੇ ਸਭ ਤੋਂ ਵੱਡੇ ਮੁਖੀ। ਕ੍ਰਿਸ਼ਨ ਪੱਖ ਦੀ ਏਕਮ ਕੱਲ੍ਹ ਨੂੰ ਹੀ ਲੱਗ ਜਾਣੀ ਹੈ। ਕਈ ਵਾਰੀ ਇਹ ਪੂਰਨਮਾਸ਼ੀ ਤੋਂ ਬਾਅਦ ਆਉਂਦਾ, ਕਈ ਵਾਰੀ ਸੇਮ ਦਿਨ 'ਤੇ ਆ ਜਾਂਦਾ। ਇਸ ਕਰਕੇ ਅਸਲੀ ਮਹੱਲਾ ਕੱਲ੍ਹ ਨੂੰ ਹੀ ਹੈ, ਹੋਲਾ ਮਹੱਲਾ ਕੱਲ੍ਹ ਨੂੰ, ਪਰਸੋਂ ਨੂੰ ਨਹੀਂ। ਆਪਣੀ ਮਰਜ਼ੀ ਨਾਲ ਕੋਈ ਕੱਢਦਾ ਕੱਢੀ ਜਾਵੇ, ਉਹ ਤਾਂ ਮਨਮਤ ਹੈ ਨਾ। ਫਿਰ ਮਨ ਦੀ ਮਤ ਨਾਲ ਆਪਣਾ ਹੱਟ ਨਹੀਂ ਛੱਡਣਾ, ਗੁਰੂ ਦੀ ਮਤ ਨਾ ਮੰਨਣੀ ਉਹਨੂੰ ਫਿਰ ਮਨਮਤੀ ਕਹਾਂਗੇ। ਗੁਰਮਤ ਨਹੀਂ ਹੈ ਇਹ, ਗੁਰਮਤ ਜੋ ਗੁਰ ਇਤਿਹਾਸ ਵਿੱਚ ਲਿਖਿਆ ਉਹ ਮਹੱਲਾ ਕੱਲ੍ਹ ਨੂੰ ਹੀ ਹੈ। ਇਸ ਕਰਕੇ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਨੇ ਇਹ ਪੂਰਨਮਾਸ਼ੀ ਦੇ ਦਿਨ ਔਰ ਕ੍ਰਿਸ਼ਨ ਪੱਖ ਦੀ ਏਕਮ ਨੂੰ ਸਤਿਗੁਰੂ ਮਹਾਰਾਜ ਜੀ ਨੇ ਹੋਲੇ ਮਹੱਲੇ ਦਾ ਜੋੜ ਮੇਲਾ ਆਰੰਭ ਕੀਤਾ। ਇਸ ਕਰਕੇ ਅੰਮ੍ਰਿਤ ਵੇਲੇ ਪੁੰਨਿਆਂ ਦਾ ਸੰਗਤ ਇਸ਼ਨਾਨ ਕਰੇਗੀ, ਫਿਰ ਮਹੱਲੇ ਖਾਲਸਾ ਚੜ੍ਹੇਗਾ, ਦਰਸ਼ਨ ਕਰੇਗਾ, ਯਾਤਰਾ ਕਰੇਗਾ। ਇਸ ਕਰਕੇ ਤਾਂ ਕਹਿੰਦੇ ਸਨ ਵੀ ਸਰੋਵਰਾਂ ਦੇ ਕਿਨਾਰੇ 'ਤੇ ਇਸ਼ਨਾਨ ਕਰਕੇ, ਦਰਿਆਵਾਂ ਦੇ ਕਿਨਾਰੇ 'ਤੇ, ਨਦੀਆਂ ਦੇ ਸਵੱਛ ਜਲ ਵਿੱਚ ਇਸ਼ਨਾਨ ਕਰਕੇ, ਸਿੱਖ ਚੌਥੇ ਪਹਿਰ ਵਿੱਚ ਚੌਂਕੜਾ ਮਾਰ ਕੇ ਬੈਠਦਾ ਸੀ ਅਤੇ ਨਿਤਨੇਮ ਕਰਦਾ ਸੀ। ਉੱਥੇ ਸ਼ਹੀਦ ਸਿੰਘਾਂ ਦੀ ਸ਼ੋਅ ਪ੍ਰਾਪਤ ਹੁੰਦੀ ਸੀ, ਮਨ ਜੁੜ ਜਾਂਦਾ ਸੀ ਬਾਣੀ ਵਿੱਚ,
ਇਕਾਗਰ ਹੋ ਜਾਂਦਾ ਸੀ। ਜਲ ਦੇ ਕਿਨਾਰੇ ਕਿਉਂ ਬਾਣੀ ਪੜ੍ਹਦੇ ਸਨ? ਸਿੰਘ ਜਲ ਦਾ ਗੜਬਾ ਨਿਤਨੇਮ ਵੇਲੇ ਕਿਉਂ ਰੱਖਦੇ ਸਨ ਕੋਲੇ? ਇਹ ਕੋਈ ਕਾਰਨ ਸਨ? ਐਵੇਂ ਨਹੀਂ ਇਹ ਕਾਰਨ ਬਣ ਗਏ। ਇੱਕੋ ਹੀ ਪੰਥ ਨੂੰ ਤਾਂ ਇੱਕ ਚੀਜ਼ ਨਹੀਂ ਸਾਧ ਸੰਗਤ ਜੀ ਪਿੱਛੇ ਕਰ ਦਿੱਤਾ, ਹਰ ਗੱਲ ਨੂੰ ਬਾਹਮਣਵਾਦ ਕਰੀ ਜਾਓ ਅਤੇ ਸਿੱਖਾਂ ਨੂੰ ਆ ਜਿਹੜੇ ਸ਼ੁਭ ਨੇਕ ਚੰਗੇ ਕਰਮ ਆ ਉਹਨਾਂ ਵੱਲੋਂ ਸਿੱਖਾਂ ਦੇ ਹੱਥ ਧੁਆ ਕੇ ਸਿੱਖਾਂ ਨੂੰ ਖਾਲੀ ਕਰਕੇ ਬਿਠਾ ਦਿਓ। ਉਹਨਾਂ ਨੇ ਤਾਂ ਇੱਕੋ ਹੀ ਠੇਕਾ ਲਿਆ ਸਿੱਖਾਂ ਦਾ ਨੁਕਸਾਨ ਕਰਨ ਦਾ। ਇਹਨਾਂ ਲੋਕਾਂ ਤੋਂ ਬਚੋ, ਸਾਵਧਾਨ ਰਹੋ। ਜੋ ਪੁਰਾਣੀਆਂ ਪਰੰਪਰਾਵਾਂ ਗੁਰੂ ਸਾਹਿਬ ਨੇ ਸਾਡੇ ਮਹਾਂਪੁਰਖਾਂ ਨੇ ਚਲਾਈਆਂ ਉਹਨਾਂ 'ਤੇ ਦ੍ਰਿੜਤਾਪੂਰਵਕ ਪਹਿਰਾ ਦੇਣਾ ਚਾਹੀਦਾ। ਇਸ ਕਰਕੇ ਕਹਿੰਦੇ ਸਾਗਰਾਂ ਦੇ ਉੱਤੇ, ਸਲਤਾ ਨਦੀਆਂ ਦੇ ਕਿਨਾਰਿਆਂ 'ਤੇ ਇਹ ਸ਼ਹੀਦ ਵਿਚਰਦੇ ਹੈ, ਫਿਰ ਆਪਣਾ ਰਸਤਾ ਨਹੀਂ ਭੁੱਲਦੇ, ਜਿੱਧਰ ਨੂੰ ਜਾਣਾ ਆਪਣੀ ਮੌਜ ਨਾਲ ਚਲੇ ਜਾਂਦੇ ਹਨ। ਅਵ ਲੋਕੈ ਸਭ ਥਲ ਵਿਚਰ ਮਾਇਆ ਜੋ ਤਮਾਸ਼ਾ, ਸਾਰੀਆਂ ਥਾਵਾਂ ਵਿੱਚ ਵਿਚਰਦੇ ਆ। ਮਾਇਆ ਦਾ ਵਾਹਿਗੁਰੂ ਨੇ ਜੋ ਰਚਨਾ ਰਚੀ ਹੈ ਇਹ ਮਾਇਆ ਦੀ ਦੋਈ ਕੁਦਰਤ ਸਾਡੀ ਹੈ, ਕਰ ਆਸਣ ਡਿੱਠੋ ਚਾਓ। ਇਹ ਕੁਦਰਤ ਦੇ ਤਮਾਸ਼ੇ ਨੂੰ ਜਿਹੜਾ ਮਾਇਆ ਦੁਆਰਾ ਰਚਿਆ ਪੜਦਾ ਹੀ ਪਾਇਆ ਨਾ ਪਰਮੇਸ਼ਰ ਨੇ ਸਾਡੇ ਉੱਤੇ। ਜਿਹੜਾ ਸਿੱਖ ਬਾਣੀ ਨਾ ਪੜ੍ਹੇ ਨਾ, ਸਤਸੰਗਤ ਨਾ ਕਰੇ, ਸੇਵਾ ਨਾ ਕਰੇ, ਪੁਰਾਤਨ ਕਾਲ ਵਿੱਚ ਸਿੰਘ ਕਹਿੰਦੇ ਸਨ ਇਹ ਤੇ ਮਾਇਆ ਪੈ ਗਈ, ਪਾਪ ਪੜਦਾ ਪੈ ਗਿਆ, ਇਹਦੀ ਬੁੱਧੀ ਦੇ ਉੱਤੇ ਮਾਇਆ ਦਾ ਅਸਰ ਹੋ ਗਿਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਮਾਇਆ ਨੇ ਆਪਣਾ ਹੁਕਮ ਚਲਾ ਦਿੱਤਾ। ਇਹ ਜਿੰਨੀ ਰਚਨਾ ਅੱਖਾਂ ਨਾਲ ਦਿਸ ਰਹੀ ਹੈ ਸਾਰੀ ਮਾਇਕੀ ਰਚਨਾ। ਇਸ ਰਚਨਾ ਨੂੰ ਸ਼ਹੀਦ ਸਿੰਘ ਆਪਣੀ ਮੌਜ ਨਾਲ ਵੇਖਦੇ ਹੈ, ਜੋ ਵਾਹਿਗੁਰੂ ਨੇ ਤਮਾਸ਼ਾ ਰੂਪ ਬਣਾਇਆ ਹੋਇਆ ਸੰਸਾਰ। ਜਥਾ ਬਿਪਸਚਿਤ ਨ੍ਰਿਪ ਭਇਓ ਕੀਨੀ ਤਿਨ ਆਸਾ, ਕਹਿੰਦੇ ਇੱਕ ਬਿਪਸਚਿਤ ਨਾਮੇ ਰਾਜਾ ਹੋਇਆ, ਔਰ ਸਾਧ ਸੰਗਤ ਜੀ ਬਿਪਸਚਿਤ ਪੰਡਿਤ ਨੂੰ ਵੀ, ਔਰ ਬਿਪਸਨ ਸੱਤਾਂ ਬੁੱਧਾਂ ਵਿੱਚੋਂ ਸਭ ਤੋਂ ਪਹਿਲੇ ਬੁੱਧ ਦਾ ਨਾਮ ਹੈ। ਕਹਿੰਦੇ ਉਹਨੇ ਇੱਕ ਵਾਰੀ ਫੁਰਨਾ ਕੀਤਾ ਕਿ ਪਰਮੇਸ਼ਰ ਦੀ ਜਿਹੜੀ ਮਾਇਆ ਨਾ, ਮਾਇਆ ਉਹ ਮਾਇਆ ਮੈਂ ਦੇਖਣੀ ਹੈ ਕਿ ਰੱਬ ਦੀ ਕਿੰਨੀ ਕੁ ਵੱਡੀ, ਕਿੰਨਾ ਕੁ ਵੱਡਾ ਪਸਾਰਾ ਹੈ। ਇਹ ਆਸਾ ਕੀਤੀ ਉਸਨੇ ਮਨ ਵਿੱਚ। ਮਾਇਆ ਕੋ ਦੇਖਣ ਗਏ ਚੌਕੁੰਟ ਮਝਾਰਾ, ਜਦੋਂ ਮਾਇਆ ਦੇਖਣ ਗਿਆ ਕੁਦਰਤ ਨੂੰ ਦੇਖ, ਇਹਨੂੰ ਆਪਾਂ ਕੁਦਰਤ ਕਹਿ ਦੇਈਦਾ, ਜਿਹੜਾ ਪਸਾਰਾ ਬਣਾਇਆ ਵਾਹਿਗੁਰੂ ਨੇ, ਕਰੋੜਾਂ ਖੰਡ ਬ੍ਰਹਿਮੰਡ ਜਿੰਨੇ ਆਕਾਸ਼ ਆਦਿਕ ਜੋ ਵੀ ਰਚੇ ਹੈ ਨਾ, ਦੇਸ਼ ਧਰਤੀਆਂ ਥਾਵਾਂ ਜੋ ਵੀ ਬਣਾਏ ਹੈ, ਕਹਿੰਦੇ ਚੌਕੁੰਟਾਂ ਦੇ ਵਿੱਚੋਂ ਵਿਚਰਿਆ ਮਾਇਆ ਦਾ ਤਮਾਸ਼ਾ ਦੇਖਣ ਵਾਸਤੇ ਗਿਆ। ਦੇਖਤ ਦੇਖਤ ਨਹਿ ਮੁਰਿਓ ਨਹਿ ਅੰਤ ਨਿਹਾਰਾ, ਦੇਖਦਾ ਦੇਖਦਾ ਮੁੜ ਕੇ ਨਹੀਂ ਮੁੜ ਕੇ ਆ ਕੇ ਕਿਸੇ ਨੂੰ ਦੱਸ ਸਕਿਆ ਕਿ ਮੈਂ ਮਾਇਆ ਦਾ, ਪ੍ਰਭੂ ਦੀ ਮਾਇਆ ਦਾ ਅੰਤ ਲੈ ਲਿਆ। ਘਟਨਾ ਘਟਨ ਪਟੀਸੀ ਮਾਇਆ, ਵਿਆਖਿਆ ਕਰਾਂਗੇ ਬੜਾ ਸਮਾਂ ਲੱਗੇਗਾ। ਨਾ ਸੱਤ ਹੈ ਨਾ ਸੱਤ ਹੈ ਨਾ ਸੱਤ ਸੱਤ ਉਭੇ ਹੈ, ਨਾ ਭਿੰਨ ਹੈ ਨਾ ਭਿੰਨ ਹੈ ਨਾ ਭਿੰਨ ਅਭਿੰਨ ਉਭੇ ਹੈ, ਨਾ ਸਵੈਬ ਹੈ ਨਾ ਨਿਰਵੈਬ ਹੈ, ਨਾ ਸਵੈਬ ਨਿਰਵੈਬ ਉਭੇ ਹੈ। ਇਹਨੂੰ ਮਾਇਆ ਨੂੰ ਅਨਰਬਚਨੀ ਕਿਹਾ, ਇਹ ਨੌ ਤਰ੍ਹਾਂ ਕਰਕੇ ਕਿਤੇ ਵੀ ਘਟਦੀ ਨਹੀਂ। ਵਿਆਖਿਆ ਦਾ ਸਮਾਂ ਨਹੀਂ ਮੈਨੂੰ ਸਮਾਂ ਦੇ ਰਿਹਾ। ਇਸ ਕਰਕੇ ਸਾਧ ਸੰਗਤ ਜੀ, ਇਹ ਵਾਹਿਗੁਰੂ ਦੀ ਮਾਇਆ ਦਾ ਅੰਤ ਨਹੀਂ ਲੈ ਕੇ ਵਾਪਸ ਆ ਸਕਿਆ, ਮੁੜ ਕੇ ਕਿਸੇ ਨੂੰ ਦੱਸ ਨਹੀਂ ਸਕਿਆ ਆ ਕੇ ਐਡੀ ਵੱਡੀ ਰਚਨਾ ਰਚੀ ਆ ਵਾਹਿਗੁਰੂ ਨੇ ਮਾਇਕੀ,
ਧਰਤੀ ਤੋਂ ਲੈ ਕੇ ਆਕਾਸ਼ ਤੱਕ ਅੱਜ ਤੱਕ ਵੱਡੇ ਵੱਡੇ ਸਾਇੰਸਦਾਨ ਵੀ ਅੰਤ ਨਹੀਂ ਪਾ ਸਕੇ। ਪਾਤਾਲ ਪਾਤਾਲ ਲੱਖ ਆਗਾਸਾ ਆਗਾਸ ਓੜ ਕੋੜ ਕਪਾਲ ਥੱਕੇ ਵੇਦ ਕਹਿਣ ਕ ਬਾਤ। ਤਿਮ ਹੀ ਸਕਲ ਸ਼ਹੀਦ ਇਹੋ ਜਗ ਪਿਖਿਆ ਤਮਾਸ਼ਾ। ਕਹਿੰਦੇ ਉਹਨੇ ਵੀ ਮਾਇਆ ਦਾ ਤਮਾਸ਼ਾ ਦੇਖਣ ਗਿਆ ਸੀ, ਪ੍ਰਮਾਣ ਦਿੱਤਾ ਸ਼ਹੀਦ ਇਵੇਂ ਹੀ ਪ੍ਰਭੂ ਦੀ ਮਾਇਆ ਦਾ ਤਮਾਸ਼ਾ ਵੇਖਦੇ ਫਿਰਦੇ ਹੈ ਸਾਰੀਆਂ ਥਾਵਾਂ ਦੇ ਉੱਤੇ। ਤਨ ਜੋਨੀ ਅਪਰ ਨਾ ਧਰ ਹੈ ਜਿਮ ਜੀਵ ਸੋ ਆਸਾ। ਔਰ ਸ਼ਹੀਦ ਕਹਿੰਦੇ ਹੋਰ ਜੂਨ ਨਹੀਂ ਧਾਰਨ ਕਰਦੇ ਜਿਵੇਂ ਆਸਾ, ਆਸਾ ਵੱਧਾ ਆਵੇ ਜਾਵੇ। ਭਾਈ ਗੁਰਦਾਸ ਜੀ ਨੇ ਕਿਹਾ ਬੰਦਾ ਵਾਸ਼ਨਾ ਦਾ ਵਧਿਆ ਆਉਂਦਾ ਜਾਂਦਾ, ਜਨਮਾਂ ਮਰਨ ਦੇ ਚੱਕਰ 'ਚ ਪੈਂਦਾ, ਜੂਨੀਆਂ 'ਚ ਪੈਂਦਾ, ਪਰ ਸ਼ਹੀਦ 84 ਲੱਖ ਜੂਨ ਵਿੱਚ ਨਹੀਂ ਆਉਂਦੇ, ਸੁਤੰਤਰ ਆਪਣੀ ਸਵੈ ਇੱਛਾ ਨਾਲ ਵਿਚਰਦੇ ਹਨ। ਪਰਮਤ ਨਹਿ ਮਰਬੇ ਜਨਮ ਸਿਰ ਪਰ ਗੁਰ ਪੂਰਾ। ਆ ਕਈ ਪਾਪੀ ਕਿੰਨੇ ਨਖਿੱਧ ਲੋਕ ਹੈ, ਆਖੇ ਜੀ ਸਾਡੇ 'ਚ ਬਾਬਾ ਦੀਪ ਸਿੰਘ ਜੀ ਆਉਂਦਾ, ਇਹੋ ਜਿਹਿਆਂ ਦੇ ਸਿਰ ਵਿੱਚ 100 ਮੁੱਠ ਸਵਾਦ ਹੀ ਹੈ। ਐਡੇ ਵੱਡੇ ਮਹਾਂਪੁਰਖ ਬ੍ਰਹਮ ਗਿਆਨੀ, ਉਹ ਤੁਹਾਡੇ ਵਰਗੇ ਗੰਦਗੀ ਦੇ ਭਰੇ ਹੋਏ ਸਰੀਰ ਵਿੱਚ ਆਉਣਗੇ ਕਿਤੇ? ਇਹ ਭੂਤਾਂ ਦੇ ਚੱਕਰਾਂ ਵਿੱਚ ਫਸੇ ਹੋਏ ਲੋਕ ਸਾਡੇ ਸ਼ਹੀਦਾਂ ਨੂੰ ਬਦਨਾਮ ਕਰਦੇ ਆ, ਇਹਨਾਂ ਨੂੰ ਜਿਹੜਾ ਸਿੰਘ ਸੋਧਾ ਲਾਉਂਦੇ ਸਹੀ ਲਾਉਂਦੇ, ਲਾਉਣਾ ਵੀ ਚਾਹੀਦਾ ਇਹਨਾਂ ਨੂੰ। ਇਹ ਕਦੇ ਵੀ ਇਹੋ ਜਿਹੀ ਗੱਲ ਸੋਚਣੀ ਵੀ ਨਹੀਂ ਚਾਹੀਦੀ। ਮਹਾਰਾਜ ਕਲਗੀਧਰ ਕਹਿ ਰਹੇ ਹੈ ਸ਼ਹੀਦ ਸਿੰਘ ਕਦੇ ਕਿਸੇ ਜੂਨ ਵਿੱਚ ਨਹੀਂ ਆਉਂਦੇ, ਕਿਸੇ ਦੀ ਐਂ ਦੇਹ ਵਿੱਚ ਨਹੀਂ ਉਹ ਤੁਰੇ ਫਿਰਦੇ, ਉਹ ਸੁਤੰਤਰ ਵਿਚਰਦੇ ਹੈ, ਜਿੱਥੇ ਬਖਸ਼ਿਸ਼ ਕਰਨੀ ਆਪਣੀ ਮੌਜ ਵਿੱਚ ਹੀ ਕਰ ਜਾਂਦੇ ਹੈ। ਭਰਮਤ ਨਹਿ ਮਰਬੇ ਜਨਮ, ਉਹ ਜੰਮਣ ਮਰਨ ਦੇ ਚੱਕਰ ਵਿੱਚ ਨਹੀਂ ਪੈਂਦੇ ਹਨ ਕਦੇ। ਕਿਉਂ ਨਹੀਂ ਪੈਂਦੇ? ਉਹਨਾਂ ਦੇ ਸਿਰ 'ਤੇ ਪੂਰਾ ਗੁਰੂ ਹੈ, ਪੂਰੇ ਗੁਰੂ ਦਾ ਹੱਥ। ਸ਼ਹੀਦ ਸਿੰਘ ਜਿੱਥੇ ਆਉਣਗੇ ਨਾ, ਕੋਈ ਸਿੱਖ ਨਿਤਨੇਮ ਕਰਦਾ ਹੋਏ, ਜਿੱਥੇ ਸ਼ਹੀਦ ਆਉਣਗੇ ਉੱਥੋਂ ਖੁਸ਼ਬੂਆਂ ਆਉਣ ਲੱਗ ਜਾਣਗੀਆਂ ਤੁਹਾਨੂੰ, ਜਿਹੜੀਆਂ ਕਦੇ ਲਈਆਂ ਨਾ ਹੋਣ। ਐਵੇਂ ਨਹੀਂ ਖਾਲਸਾ ਗੁਰੂ ਸਾਹਿਬ ਨੂੰ ਧੂਫ ਦਿੰਦਾ, ਇਹ ਸ਼ਹੀਦਾਂ ਸਿੰਘਾਂ ਦੀ ਖੁਰਾਕ ਹੈ, ਪਵਿੱਤਰ ਰੂਹਾਂ ਦੀ ਖੁਰਾਕ ਹੈ, ਦੇਵਤਿਆਂ ਦੀ ਖੁਰਾਕ ਹੈ, ਇਹ ਰਾਕਸ਼ਾਂ ਦੀ ਖੁਰਾਕ ਨਹੀਂ ਹੈ ਭਾਈ। ਸ਼ਹੀਦਾਂ ਦੀ ਪ੍ਰਸੰਨਤਾ ਵਾਸਤੇ ਸੇਵਾ ਕਰੀਦੀ ਹੈ। ਧੂਪ ਦੀਪ ਸੇਵਾ ਗੋਪਾਲ, ਜਿੱਥੇ ਸ਼ਹੀਦਾਂ ਦਾ ਪਹਿਰਾ ਹੋ ਜਾਏ ਉੱਥੇ ਮਨ ਐਨ ਫੁੱਲ ਵਾਂਗੂ ਬੰਦੇ ਦਾ ਖਿੜ ਜਾਂਦਾ, ਚਿੰਤਾ ਲਹਿ ਜਾਂਦੀ ਹੈ, ਰੋਗ ਸੋਗ ਤੋਂ ਰਹਿਤ ਹੋ ਜਾਂਦਾ। ਐਵੇਂ ਨਹੀਂ, ਸ਼ਹੀਦਾਂ ਦੀਆਂ ਬਰਕਤਾਂ ਅਤੇ ਸ਼ਕਤੀਆਂ ਹੁੰਦੀਆਂ, ਜਿੱਥੇ ਸ਼ਹੀਦਾਂ ਦੀ ਬਰਕਤ ਹੋਵੇ ਉੱਥੇ ਵੱਡੇ ਤੋਂ ਵੱਡੇ ਵੀ ਨਹੀਂ ਸ਼ਹੀਦਾਂ ਦੀ ਬਰਕਤ ਦੇ ਨਾਲ ਸਾਹਮਣੇ ਅੜ ਸਕਦੇ ਕੋਈ, ਭਾਵੇਂ ਵੱਡੇ ਤੋਂ ਵੱਡਾ ਸ਼ਕਤੀਆਂ ਵਾਲਾ ਵੀ ਤੁਰਿਆ ਫਿਰੇ। ਪਰ ਇਹ ਹਰ ਇੱਕ ਉੱਤੇ ਨਹੀਂ ਇਹ ਕਿਰਪਾ ਹੁੰਦੀ, ਇਹ ਬਹੁਤ ਵਿਰਲੇ ਹੀ ਇਸ ਦਾਤ ਦੇ ਅਧਿਕਾਰੀ ਹੈ। ਸ਼ਹੀਦ ਜੰਮਣ ਮਰਨ ਦੇ ਚੱਕਰ ਵਿੱਚ ਨਹੀਂ ਆਉਂਦੇ। ਵਾਲੀ ਸਭ ਸੰਭਾਲ ਲੈ ਕਹਿ ਕਹਿ ਬਚਰੂਰਾ। ਔਰ ਸ਼ਹੀਦ ਸਿੰਘ ਪਾਲਣਾ ਕਰਦੇ ਆ, ਰੱਖਿਆ ਕਰਦੇ ਆ ਆਪਣੇ ਪਿਆਰਿਆਂ ਦੀ, ਪਰ ਐ ਨਹੀਂ ਕਰਦੇ ਉਹਨਾਂ ਨੂੰ ਸੁੰਦਰ ਧਿਆਨ ਨਾ ਤੁਹਾਡਾ ਹੋਰ ਪਾਸੇ ਜਾਵੇ, ਤੁਹਾਡੇ ਸੁਣਨ ਵਾਲੇ ਬਚਨ ਹੈ। ਸ਼ਹੀਦਾਂ ਨੂੰ ਸੁੰਦਰ ਢੰਗ ਨਾਲ ਬੇਨਤੀਆਂ ਕਰਨੀਆਂ ਆਉਂਦੀਆਂ ਹੋਣ, ਸ਼ਰਧਾ ਨਾਲ ਪ੍ਰੇਮ ਵਿੱਚ ਭਿੱਜ ਕੇ, ਵੈਰਾਗ ਵਿੱਚ ਭਿੱਜ ਕੇ ਸੁੰਦਰ ਸ਼ਹੀਦਾਂ ਦੀ ਉਸਤਤ ਕਰਕੇ ਹਿਰਦੇ ਵਿੱਚ ਅਤੇ ਜ਼ੁਬਾਨ ਨਾਲ ਉਹਨਾਂ ਨੂੰ ਬੇਨਤੀਆਂ ਕਰੋਂਗੇ, ਉਹਨਾਂ ਅੱਗੇ ਸੁੰਦਰ ਸੁੰਦਰ ਸ਼ਬਦ ਕਹੋਂਗੇ,
ਫਿਰ ਉਹ ਭਾਈ ਔਖੇ ਤੋਂ ਔਖਾ ਸਮਾਂ ਵੀ ਸੰਭਾਲ ਲੈਂਦੇ ਆ, ਸ਼ਹੀਦ ਰੱਖਿਆ ਕਰਦੇ ਆ, ਪਾਲਦੇ ਆ ਆਪਣੇ ਪਿਆਰਿਆਂ ਨੂੰ ਅਤੇ ਹਰ ਔਖੇ ਸਮੇਂ ਨੂੰ ਸੰਭਾਲ ਲੈਂਦੇ ਆ, ਕਸ਼ਟ ਨਹੀਂ ਆਉਣ ਦਿੰਦੇ ਆਪਣੇ ਪਿਆਰਿਆਂ ਤੇ। ਸਬਲ ਸਮੂਹ ਸ਼ਹੀਦ ਕੀ ਗਤ ਮਿਤ ਲਖ ਐਸੇ, ਬਿਨਾਂ ਸ਼ਹੀਦਾਂ ਦੀ ਐਸੀ ਮਹਾਨ ਸ਼ਕਤੀਵਾਨ ਜਿਹੜੀ ਸਮਰੱਥਾ ਸ਼ਕਤੀ ਹੈ ਭਾਈ, ਉਸ ਦੀ ਗਤੀ ਨੂੰ ਮਹਾਰਾਜ ਕਹਿੰਦੇ ਉਹ ਜਿਹੜੀ ਸ਼ਹੀਦਾਂ ਦਾ ਇਹ ਵਰਣਨ ਕੀਤਾ ਨਾ ਔਰ ਉਹਨਾਂ ਦੀ ਮਰਯਾਦਾ ਦਾ, ਇਹ ਅਸੀਂ ਤੁਹਾਡੇ ਗਿਆਨ ਕਰਾਉਣ ਵਾਸਤੇ ਤੁਹਾਨੂੰ ਦੱਸਿਆ ਕਿ ਇਸ ਤਰ੍ਹਾਂ ਸ਼ਹੀਦਾਂ ਦੀ ਇਹ ਸਾਰੀ ਰਹਿਣੀ ਬਹਿਣੀ ਹੈ, ਮਰਿਆਦਾ ਹੈ। ਤੁਮ ਮੇਰੇ ਪ੍ਰੇ ਸਿੱਖ ਹੋ ਬੂਜੀ ਕਹਿ ਤੈਸੇ, ਕਹਿੰਦੇ ਤੁਸੀਂ ਪਿਆਰੇ ਸਿੱਖ ਹੋ ਮੇਰੇ। ਮਹਾਰਾਜ ਕਹਿੰਦੇ ਭਾਈ ਮੋਹਕਮ ਸਿੰਘ, ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ ਜੀ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰਿਆਂ ਨੇ ਇਹ ਬਚਨ ਪੁੱਛਿਆ ਸੀ। ਪਿਆਰੇ ਸਿੱਖ ਹੋ, ਗੁਪਤ ਗੱਲ ਬੁੱਝੀ ਸੀ, ਇਹ ਤੁਹਾਨੂੰ ਹੁਣ ਖੋਲ ਕੇ ਦੱਸ ਦਿੱਤੀ ਹੈ ਭਲੇ ਵਾਸਤੇ। ਅਹੈ ਨਾਥ ਜੇ ਸ਼ਕਤ ਧਾਰ ਤਿੰਨ ਸੰਗਤ ਜੋਈ, ਨੌ ਨਾਥ ਵੀ ਹੈ ਕਹਿੰਦੇ, ਉਹਨਾਂ ਦੀ ਵੀ ਸੰਗਤ ਉਹਨਾਂ ਨੂੰ ਮੰਨਦੀ ਹੈ, ਉਹ ਵੀ ਸ਼ਕਤੀ ਵਾਲੇ ਮੰਨੇ ਜਾਂਦੇ ਹੈ। ਸਿੱਧ ਅਹੈ ਸਮੁਦਾਏ ਸੋ ਸਿੱਧੀ ਧਰ ਸੋਈ, 84 ਸਿੱਧ ਵੀ ਹੈ ਇਸ ਧਰਤੀ ਦੇ ਉੱਤੇ, ਉਹ ਬੜੀਆਂ ਸ਼ਕਤੀਆਂ ਰੱਖਦੇ, ਉਹਨਾਂ ਨੂੰ ਵੀ ਲੋਕ ਮੰਨਦੇ ਐ। ਕਹੇ ਦੀਨ ਵਾਲੀ ਜਿਸੈ ਬਹੁ ਦੀਨ ਕਮਾਵੇ, ਜਿਹਨੂੰ ਦੀਨ ਦਾ ਵਾਲੀ ਮੁਹੰਮਦ ਸਾਹਿਬ ਕਹਿੰਦੇ, ਉਹਨਾਂ ਦੀ ਵੀ ਸੰਗਤ ਹੈ, ਇਸਲਾਮ ਮੁਸਲਮਾਨ ਧਰਮ ਨੂੰ ਮੰਨਣ ਵਾਲੇ ਇਸਲਾਮਕ। ਲਖੋ ਮੁਹੰਮਦ ਕੀ ਅਹੈ ਤਿਹ ਨਿਕਟ ਰਹਾਵੇ, ਜਿਹੜੀ ਮੁਹੰਮਦ ਸਾਹਿਬ ਦੀ ਸੰਗਤ ਹੈ, ਮੁਹੰਮਦ ਸਾਹਿਬ ਦੇ ਨੇੜੇ ਰਹਿੰਦੀ ਹੈ, ਜਾਂ ਮੁਹੰਮਦ ਸਾਹਿਬ ਦੇ ਜਿਹੜੇ ਐਸੇ ਉਹਨਾਂ ਦੇ ਸ਼ਹੀਦ ਆ, ਉਹ ਉਹਨਾਂ ਦੀ ਸ਼ਰਨ ਵਿੱਚ ਰਹਿੰਦੇ ਹਨ। ਨਾਮ ਜਨਾਇਤ ਤਾਹੇ ਕਉ ਜਗ ਵਿਖੇ ਕਹਾਵੇ, ਉਹਨਾਂ ਨੂੰ ਲੋਕ ਜਿੰਨ ਆਦਿਕ ਵੀ ਕਹਿ ਕੇ ਬੁਲਾਉਂਦੇ ਆ। ਆਹ ਤੁਸੀਂ ਜਾਦੂਗਰਾਂ ਦਾ ਤਮਾਸ਼ਾ ਸੁਣਦੇ ਨਾ, ਬੋਲ ਮੇਰੇ ਜਿੰਨ ਕੱਢਦੇ ਆਹ ਕੁਛ। ਮੁਹੰਮਦੀ ਜਿੰਨੇ ਵੀ ਲੋਕ ਹੈ ਨਾ, ਮੁਹੰਮਦ ਸਾਹਿਬ ਨੂੰ ਮੰਨਣ ਵਾਲੇ, ਉਹ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਰੂਹਾਂ ਹਨ, ਉਹ ਜਿੰਨਾਂ ਦੀ ਪੂਜਾ ਕਰਦੇ ਆ, ਬੈਤਾਲਾਂ ਦੀ ਪੂਜਾ ਕਰਦੇ ਆ, ਉਹ ਜਿਨ੍ਹਾਂ ਨੂੰ ਮੰਨਦੇ ਹਨ ਉਹਨਾਂ ਨੂੰ ਜਿੰਨ ਕਿਹਾ ਜਾਂਦਾ ਹੈ ਸਾਰੇ ਸੰਸਾਰ ਵਿੱਚ। ਕਿਆ ਕਹੀਏ ਇਸ ਬਾਤ ਕੋ ਕਿਆ ਕਿਸੈ ਸੁਣਾਵੇ, ਇਹ ਗੱਲਾਂ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ। ਮਹਾਰਾਜ ਕਹਿੰਦੇ ਬਚਨ ਕੀ ਕਹੀਏ, ਕੀ ਇਹਨਾਂ ਦੀ ਤੁਹਾਨੂੰ, ਜੋ ਇਹਨਾਂ ਦਾ ਆਪੋ ਆਪਣੀਆਂ ਸੰਗਤਾਂ ਦੇ ਉੱਤੇ ਅਧਿਕਾਰ ਹੈ ਜਾਂ ਸ਼ਕਤੀ ਦਾ ਖੇਤਰ ਹੈ, ਉਹ ਕੀ ਕਹਿ ਕੇ ਦੱਸੀਏ। ਇਹ ਤਾਂ ਪਰੇ ਤੋਂ ਪਰੇ ਦੀਆਂ ਖੇਡਾਂ ਹਨ ਮਹਾਰਾਜ ਕਹਿੰਦੇ, ਪਰ ਸ਼ਹੀਦ ਇਹਨਾਂ ਤੋਂ ਸਾਰਿਆਂ ਤੋਂ ਉੱਤੇ ਹੈ, ਸ਼ਹੀਦਾਂ ਦਾ ਰਾਜ ਹੈ ਸਾਰਿਆਂ ਦੇ ਉੱਤੇ। ਨਿਗੁਰੇ ਬੇਮੁਖ ਹੋ ਤਜੇ ਕਰਤੇ ਮਨ ਪਾਇਆ, ਇਹਨਾਂ ਨੇ ਅੰਮ੍ਰਿਤ ਨਹੀਂ ਛਕਿਆ, ਜਿਹੜੇ ਬੇਮੁਖ ਹੈ, ਮਨ ਭਾਉਂਦਾ ਕਰਦੇ ਆ, ਜੋ ਮਨ ਕਹਿੰਦਾ ਉਵੇਂ ਕਰਦੇ ਆ, ਉਵੇਂ ਚੱਲਦੇ ਆ, ਮਨ ਆਈਆਂ ਕਰਦੇ ਆ, ਮਨ ਮਤੀਏ। ਤਨ ਤਿਆਗਤ ਹੋਏ ਭੂਤ ਨੇ ਤਨ ਪ੍ਰੇਤ ਕੋ ਪਾਇਆ, ਮਹਾਰਾਜ ਕਹਿੰਦੇ ਭੂਤ ਕਿਵੇਂ ਵੜਦੇ ਆ, ਜਿਹਨਾਂ ਨੇ ਮਨਮਤ ਕੀਤੀ ਹੈ, ਅੰਮ੍ਰਿਤ ਨਹੀਂ ਛਕਿਆ, ਜਾਂ ਗੁਰੂ ਸਾਹਿਬ ਤੋਂ ਬੇਮੁਖ ਹੋ ਗਏ, ਮਨ ਭਾਉਂਦੀਆਂ ਕਰਦੇ ਆ। ਕਿ ਇਹ ਤਾਂ ਗੱਲਾਂ ਹੀ ਬਣਾਈਆਂ, ਅੰਮ੍ਰਿਤ ਛਕ ਲਓ, ਕੇਸ ਰੱਖ ਲਓ, ਸ਼ਰਾਬ ਮਾਸ ਛੱਡ ਦਿਓ, ਇਹ ਤਾਂ ਗੱਲਾਂ ਹਨ। ਉਹ ਇਹਨੂੰ ਮਖੌਲ ਕਰਦੇ ਆ, ਜਿਹੜੇ ਮਨਮੁੱਖ ਹੈ, ਗੁਰਮਤ ਨੂੰ, ਗੁਰਸਿੱਖੀ ਨੂੰ, ਗੁਰੂ ਦੇ ਬਚਨਾਂ ਨੂੰ, ਕਹਿੰਦੇ ਜਿਹੜੇ ਮਨ ਭਾਉਂਦੀਆਂ ਕਰਦੇ ਵੀ ਆਹ ਜਗ ਡਿੱਠਾ, ਆਹ ਜਗ ਮਿੱਠਾ, ਅਗਲਾ ਕਿਨ ਡਿੱਠਾ, ਅਹੰ ਬ੍ਰਹਮ ਅਕਰੇ ਨਿਸ਼ੰਗ ਖਾਂ ਬੱਕਰੇ,
ਅੰਗ ਬ੍ਰਹਮ ਅਸਮੀ ਨਿਸ਼ੰਗ ਭੋਗ ਲੱਛਮੀ। ਇਹ ਜਿਹੜੇ ਮਨਮੁਖ ਹੈ ਨਾ, ਜਿਹੜੇ ਇਸ ਤਰ੍ਹਾਂ ਦੇ ਹੈ, ਬਾਗੀ ਕਹਿ ਲਓ ਇਹਨਾਂ ਨੂੰ, ਗੁਰੂ ਦੀ ਰਹਿਤ ਮਰਜ਼ਾਦਾ ਤੋਂ, ਹਰ ਜੈ ਸੁਣਨ ਹਰ ਗੁਣ ਗਾਵੈ ਬਤ ਨਹੀਂ ਇਹ ਸਮਾਨ ਗਰਾਵੈ, ਮਰ ਕੇ ਭੂਤ ਬਣਨਗੇ ਮਹਾਰਾਜ ਕਹਿੰਦੇ, ਇਹ ਛੁੱਟ ਨਹੀਂ ਸਕਣਗੇ। ਭੂਤ ਇਹੋ ਜਿਹੇ ਲੋਕ ਬਣਦੇ ਆ, ਫਿਰ ਦੁੱਖ ਭੋਗਦੇ ਆ। ਸੰਕਟ ਵਿਖੇ ਬਿਤਾਵਤੇ ਨਿਜ ਬੈਸ ਮਹਾਨੀ। ਇਹ ਮਹਾਨ ਜਿਹੜੀ ਮਨੁੱਖਾ ਜਨਮ ਰੂਹ ਉਮਰ ਮਿਲੀ ਸੀ, ਉਹ ਸੰਕਟਾਂ ਵਿੱਚ ਹੀ ਗੁਜ਼ਾਰਦੇ ਆ, ਫਿਰ ਅਗਲੀਆਂ ਪ੍ਰੇਤ ਦੇਹੀਆਂ ਭੂਤਾਂ ਦੇਹੀਆਂ ਨੂੰ ਲੈ ਕੇ। ਗੁਰਬਿਨ ਕਿਮ ਸੁੱਖ ਲਹਿ ਕੋ, ਗੁਰਬਿਨ ਕਿਮ ਸੁੱਖ ਕੋ ਲਹਿ ਅੰਧੇ ਅਗਿਆਨੀ। ਅੰਨੇ ਅਗਿਆਨੀ ਗੁਰੂ ਪੂਰੇ ਦੇ ਬਚਨ ਮੰਨੇ ਤੋਂ, ਪੂਰੇ ਗੁਰੂ ਨੂੰ ਧਾਰਨ ਕੀਤੇ ਤੋਂ, ਗੁਰੂ ਕੀ ਸਿੱਖਿਆ ਨੂੰ ਕਮਾਏ ਤੋਂ ਬਿਨਾਂ ਕਦੇ ਸੁੱਖ ਨਹੀਂ ਲੈ ਸਕਣਗੇ। ਸੁਣ ਸਿੱਖਨ ਗੁਰ ਕੋ ਬਚਨ ਮਨ ਵਿਖੇ ਵਸਾਇਓ। ਸਾਰੇ ਸਿੱਖਾਂ ਨੇ ਸਤਿਗੁਰੂ ਜੀ ਦੇ ਬਚਨ ਸੁਣ ਕੇ ਮਨ ਵਿੱਚ ਧਾਰਨ ਕੀਤੇ। ਧੰਨ ਪ੍ਰਭੂ ਪੂਰਨ ਕਲਾ ਤੁਮ ਸਕਲ ਬਤਾਇਓ। ਧੰਨੋ ਪੂਰਨ ਪ੍ਰਭੂ, ਸਾਰੀਆਂ ਸ਼ਕਤੀਆਂ ਕਰਕੇ ਤੁਸੀਂ ਪੂਰੇ ਹੋ। ਸਾਰਾ ਸ਼ਹੀਦਾਂ ਦਾ ਵਰਣ ਤੁਸੀਂ ਖੋਲ ਕੇ ਸਾਨੂੰ ਦੱਸਿਆ। ਧੰਨੋ ਸੱਚੇ ਪਾਤਸ਼ਾਹ, ਤੁਸੀਂ ਸਾਡੀ ਇੱਛਾ ਪੂਰੀ ਕੀਤੀ, ਸ਼ੰਕਾ ਦੂਰ ਕੀਤੀ। ਸਿੱਖਾਂ ਨੇ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ। ਪਰੇ ਸ਼ਰਨ ਤੁਮਰੀ ਮਲਨ ਲਿਹੁ ਆਪ ਸੁਧਾਰੀ। ਇਹ ਮਹਾਰਾਜ ਅਸੀਂ ਪਾਪੀ ਹਾਂ, ਪਰ ਤੁਹਾਡੀ ਸ਼ਰਨ ਵਿੱਚ ਪਏ ਹਾਂ, ਸਾਡਾ ਸੁਧਾਰ ਕਰ ਦਿਓ, ਸਾਨੂੰ ਬਖਸ਼ ਦਿਓ, ਸਾਨੂੰ ਨਾ ਮਾਰਾ ਟੇਢੀਆਂ ਜੂਨਾਂ ਵਿੱਚ ਜਾਣ ਦਿਓ। ਕਿਹਾ ਜਨ ਨਰ ਮੰਦ ਮਤ ਅਤ ਗਮਾਪਾਰੀ। ਇਹ ਮੰਦੀ ਮਤ ਵਾਲੇ ਅਸੀਂ ਜਿਹੜੇ ਲੋਕ ਹੈ ਮਹਾਰਾਜ, ਤੁਹਾਡੀ ਅਗੰਮ ਖੇਡ ਨੂੰ ਪਾਰਾਵਾਰ ਤੁਰਾ, ਜਿਹਦਾ ਕੋਈ ਅੰਤ ਨਹੀਂ ਪਾ ਸਕਦਾ, ਜਿੱਥੇ ਮਨ ਦੀ ਗਮਤਾ ਨਹੀਂ ਪਹੁੰਚ ਸਕਦੀ, ਮਨ ਉੱਥੇ ਨਹੀਂ ਪਹੁੰਚੇਗਾ, ਬੁੱਧੀ ਦਾ ਗਿਆਨ ਨਹੀਂ ਉੱਥੇ ਪਹੁੰਚੇਗਾ, ਵਿਆਖਿਆ ਕਰਨ ਦਾ ਸਮਾਂ ਨਹੀਂ ਹੈ। ਸੌਖਾ ਹੀ ਸਮਝ ਲਓ, ਮਨ ਨਹੀਂ ਉੱਥੇ ਪਹੁੰਚ ਸਕਦਾ, ਬੁੱਧੀ ਦੀ ਦੌੜ ਨਹੀਂ ਉੱਥੇ ਤੱਕ ਜਾ ਸਕਦੀ। ਮਨ ਦੀ ਬੁੱਧੀ ਦੀ ਗਮਤਾ ਤੋਂ ਪਰੇ ਦੀਆਂ ਖੇਡਾਂ ਹਨ ਇਹ। ਇਹ ਖੇਡਾਂ ਸ਼ਰਧਾ ਵਿਸ਼ਵਾਸ ਦੀਆਂ, ਜਿਵੇਂ ਗਿਆਨੀ ਜੀ ਕੱਲ ਸਤਿਕਾਰ ਜੋ ਗਿਆਨੀ ਹਰਦੀਪ ਸਿੰਘ ਜੀ ਦੱਸ ਰਹੇ ਸਨ, ਬੜਾ ਸੋਹਣਾ ਪ੍ਰਮਾਣ ਦਿੱਤਾ ਸੀ ਉਹਨਾਂ ਨੇ। ਇਸ ਕਰਕੇ ਭਾਈ ਇਹ ਸ਼ਰਧਾ ਵਿਸ਼ਵਾਸ ਵਾਲਿਆਂ ਦੇ ਮੰਨਣ ਵਾਲੀਆਂ ਇਹ ਰਹਿਮਤਾਂ ਬਖਸ਼ਿਸ਼ਾਂ ਹਨ। ਇਸ ਕਰਕੇ ਮੰਦੀ ਮਤ ਵਾਲੇ ਅਗੰਮ ਖੇਡਾਂ ਨੂੰ ਨਹੀਂ ਜਾਣ ਸਕਦੇ, ਨਹੀਂ ਅੰਤ ਪਾ ਸਕਦੇ। ਕਿਤਕ ਦਿਉਸ ਦੁਰ ਭਿੱਚ ਰਹਿ ਦੇਹੋ ਆਪ ਬਤਾਈ। ਹੁਣ ਸਿੱਖਾਂ ਨੇ ਕਿਹਾ ਮਹਾਰਾਜ ਕਾਲ ਪਿਆ, 12 ਸਾਲ ਹੋ ਗਏ ਵਰਖਾ ਨਹੀਂ ਪਈ, ਕਿੰਨਾ ਚਿਰ ਦੁਰ ਭਿੱਚ ਕਾਲ ਦਾ ਸਮਾਂ ਰਹੇਗਾ ਇਸ ਧਰਤੀ ਦੇ ਉੱਤੇ, ਕਿਰਪਾ ਕਰਕੇ ਦੱਸੋ। ਅੰਨ ਥੁਰਿਓ ਸਭ ਦੇਸ਼ ਤੇ ਡੁੱਲ ਗਈ ਲੁਕਾਈ। ਮਹਾਰਾਜ ਅੰਨ ਮੁੱਕ ਗਿਆ ਸਾਰੇ ਦੇਸ਼ ਵਿੱਚੋਂ, ਜਿੰਨੀ ਲੁਕਾਈ ਡੋਲ ਗਈ, ਲੋਕ ਭੁੱਖੇ ਮਰ ਰਹੇ ਆ। 12 ਸਾਲ ਹੋ ਗਏ ਇਸ ਧਰਤੀ ਤੇ ਵਰਖਾ ਹੀ ਨਹੀਂ ਹੋਈ, ਮਹਾਰਾਜ ਅੰਨ ਨਹੀਂ ਹੈ ਲੋਕਾਂ ਕੋਲੇ ਖਾਣ ਵਾਸਤੇ, ਭੁੱਖ ਮਰੀ ਪੈ ਗਈ ਹੈ। ਸ੍ਰੀ ਮੁਖ ਤੇ ਕਹਿ ਬਾਕ ਕੋ ਦੁੱਖ ਕਾਲ ਬਤਾਇਓ। ਮਹਾਰਾਜ ਆਪਣੇ ਮੁਖ ਤੋਂ ਦੱਸ ਦਿਓ ਇਹ ਕਾਲ ਦਾ ਸਮਾਂ, ਔਖਾ ਸਮਾਂ ਕਿੰਨਾ ਚਿਰ ਰਹੇਗਾ। ਵਰਖਾ ਘਨ ਸਭ ਭੂਮ ਪਰ ਅਬ ਸਮਾਂ ਸੋ ਆਇਓ। ਮਹਾਰਾਜ ਕਹਿੰਦੇ ਭਾਈ ਔਖਾ ਤੇ ਦੁੱਖਾਂ ਦਾ ਸਮਾਂ ਬੀਤ ਗਿਆ, ਗੁਜ਼ਰ ਗਿਆ, ਔਖੀ ਘੜੀ ਨਾ ਦੇਖਣ ਦੇਈ, ਬਹੁਤ ਛੇਤੀ ਹੁਣ ਵਰਖਾ ਪਵੇਗੀ ਤੇ ਬਹੁਤ ਛੇਤੀ ਇਸ ਧਰਤੀ ਤੇ ਅਨਾਜ ਅਤੇ ਅੰਨ ਬਹੁਤ ਪੈਦਾ ਹੋਏਗਾ, ਆ ਗਿਆ ਸਮਾਂ ਬਹੁਤ ਚੰਗਾ। ਮਹਾਰਾਜ ਕਹਿਣ ਲੱਗੇ ਦੋਹਰਾ ਸੁਣ ਸਿੰਘਨ, ਸੁਣ ਸਿੰਘਨ ਕਰ ਜੋਰ ਕਰ। ਜਦੋਂ ਸਿੰਘਾਂ ਨੇ ਬਚਨ ਸੁਣਿਆ ਕਿ ਮਹਾਰਾਜ ਰਹਿਮਤਾਂ ਦੇ ਘਰ ਵਿੱਚ ਆ ਗਏ, ਹੁਣ ਕਾਲ ਦਾ ਸਮਾਂ ਭੁੱਖਮਰੀ ਕੱਟ ਦੇਣਗੇ, ਹੁਣ ਮਹਾਰਾਜ ਬਖਸ਼ਿਸ਼ਾਂ ਦੇ ਘਰ ਵਿੱਚ ਆ ਗਏ,
ਸਾਰੇ ਸਿੰਘਾਂ ਨੇ ਸੁਣ ਕੇ ਹੱਥ ਜੋੜ ਲਏ ਸ਼ੁਕਰਾਨੇ ਵਿੱਚ। ਧਰ ਪੱਗ ਪੰਕਜ ਸੀਸ, ਸਤਿਗੁਰਾਂ ਦੇ ਚਰਨਾਂ ਤੇ ਸਾਰਿਆਂ ਨੇ ਮਿਲ ਕੇ ਆਪਣਾ ਸਿਰ ਰੱਖਿਆ। ਧੰਨ ਧੰਨ ਸਗਰੇ ਪਨਹਿ, ਸਾਰੇ ਕੀ ਕਹਿੰਦੇ ਤੁਸੀਂ ਵੀ ਕਹੋ ਆਪਣੇ ਹਿਰਦੇ ਵਿੱਚ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਾਰੇ ਖਾਲਸੇ ਨੇ ਸਤਿਗੁਰਾਂ ਨੂੰ ਧੰਨ ਧੰਨ ਕਹਿ ਕੇ ਚਰਨਾਂ ਵਿੱਚ ਸਿਰ ਰੱਖਿਆ। ਜਾਨ ਰੂਪ ਜਗਦੀਸ਼, ਜਗਦੀਸ਼ ਪਰਮੇਸ਼ਰ ਦਾ ਰੂਪ ਜਾਣ ਕੇ ਸਾਰਿਆਂ ਨੇ ਮੱਥਾ ਟੇਕਿਆ, ਨਮਸਕਾਰ ਕੀਤੀ, ਸਤਿਗੁਰੂ ਜੀ ਦਾ ਸ਼ੁਕਰਾਨਾ ਕੀਤਾ। ਆਪਾਂ ਵੀ ਕਲਗੀਧਰ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਨਮਸਕਾਰ ਕਰੋ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਸਾਡਾ ਵੀ ਔਖਾ ਸਮਾਂ ਜਿਹੜਾ ਕੱਟਿਆ ਜਾਏ। ਸੰਗਤ ਜੀ, ਸਮਾਂ ਅੱਗੇ ਨਹੀਂ ਆਗਿਆ ਨਹੀਂ ਦਿੰਦਾ, ਭੁੱਲਾਂ ਚੁੱਕਾਂ ਖਿਮਾ ਕਰਨੀਆਂ, ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਮਹਾਂਪੁਰਖ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਵਿਧੀ ਚੰਦ ਸਾਹਿਬ ਜੀ ਦੀ ਅੰਸ ਬੰਸ ਸਿੱਖ ਪੰਥ ਦੇ ਪ੍ਰਸਿੱਧ ਵਿਦਵਾਨ ਜਥੇਦਾਰ ਮਹਾਂਪੁਰਖ ਸੰਤ ਬਾਬਾ ਬੰਤਾ ਸਿੰਘ ਜੀ ਮੁੰਡੇ ਪਿੰਡ ਵਾਲੇ ਪਹੁੰਚ ਕੇ ਉਹਨਾਂ ਨੇ ਤੁਹਾਡੇ ਸਨਮੁਖ ਹੋਣ ਗੁਰਮਤਿ ਦੀਆਂ ਵਿਚਾਰਾਂ ਸਰਵਣ ਕਰਾਉਣੀਆਂ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਜਥੇਬੰਦੀ ਦੇ ਮਹਾਨ ਪ੍ਰਚਾਰਕ ਗਿਆਨੀ ਸੁਖਜੀਤ ਸਿੰਘ ਜੀ ਘਨੱਈਆ, ਉਹ ਵੀ ਪਹੁੰਚੇ ਹੈ। ਦਮਦਮੀ ਟਕਸਾਲ ਦੇ ਮਹਾਨ ਵਿਦਵਾਨ ਸਤਿਕਾਰਯੋਗ ਗਿਆਨੀ ਹਰਦੀਪ ਸਿੰਘ ਜੀ, ਇਸੇ ਤਰ੍ਹਾਂ ਦਮਦਮੀ ਟਕਸਾਲ ਦੇ ਮਹਾਨ ਵਿਦਵਾਨ ਕਥਾਵਾਚਕ ਸਤਿਕਾਰਯੋਗ ਗਿਆਨੀ ਜੀਵਾ ਸਿੰਘ ਜੀ, ਜਿਨ੍ਹਾਂ ਨੇ ਤੁਹਾਡੇ ਸਮੇਂ ਸਮੇਂ ਨਾਲ ਦਰਸ਼ਨ ਕਰਨੇ ਹੈ। ਸਿੰਘ ਸਾਹਿਬਾਨਾਂ ਨੇ ਵੀ ਤੁਹਾਡੇ ਪਾਸ ਆ ਕੇ ਹਾਜ਼ਰੀ ਲਵਾਉਣੀ ਹੈ, ਦਾਸ ਦੀ ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਹੋਲੇ ਮਹੱਲੇ 'ਤੇ ਜਿੰਨੀਆਂ ਵੀ ਸੰਗਤਾਂ ਜੁੜੀਆਂ ਸਾਰਿਆਂ ਨੂੰ ਸਤਿਗੁਰਾਂ ਦੇ ਹੋਲੇ ਮਹੱਲੇ ਦੇ ਜੋੜ ਮੇਲਿਆਂ ਦੀ ਲੱਖ ਲੱਖ ਵਧਾਈ ਹੋਵੇ। ਜਿਹੜੀਆਂ ਸੰਗਤਾਂ ਲੰਗਰਾਂ ਕਰਕੇ ਮੋਗੇ ਦੇ ਇਲਾਕੇ ਦੀ, ਕਪੂਰੇ ਚੁਗਾਵੇਂ ਦੇ ਇਲਾਕੇ ਦੀ ਸੰਗਤ ਲੰਗਰ ਦੀ ਸੇਵਾ ਕਰ ਰਹੀ ਹੈ, ਹਰਚੋਵਾਲ ਦੇ ਇਲਾਕੇ ਦੀ ਸੰਗਤ ਲੰਗਰ ਦੀ ਸੇਵਾ ਕਰ ਰਹੀ ਹੈ, ਜਗਰਾਵਾਂ ਦੇ ਇਲਾਕੇ ਦੀ ਸੰਗਤ ਲੰਗਰਾਂ ਦੀ ਸੇਵਾ ਕਰ ਰਹੀ ਹੈ, ਮਲਕ ਨਗਰ ਦੀ ਸੰਗਤ ਨੇ ਰੋਹ ਪਿਆਉਣ ਦੀ, ਰਸ ਪਿਆਉਣ ਦੀ ਸੇਵਾ ਕੀਤੀ, ਜੋੜਿਆਂ ਦੀ ਸੇਵਾ ਬੂੜੇ ਨੰਗਲ ਆਦੋ ਨੰਗਲ ਆਦੋ ਵਾਲੀ ਨਗਰ ਦੀਆਂ ਸੰਗਤਾਂ ਕਰ ਰਹੀਆਂ ਹਨ। ਖਾਲਸਾ ਅਕੈਡਮੀ ਵੱਲੋਂ ਮੈਡੀਕਲ ਕੰਪ ਦੁਆਰਾ ਦਵਾਈਆਂ ਦੀ ਸੇਵਾ ਹੋ ਰਹੀ ਹੈ। ਸਾਰਿਆਂ ਦਾ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ। ਜਥੇਦਾਰ ਭਾਈ ਸੁਖਦੇਵ ਸਿੰਘ ਜੀ, ਜਿਹੜੇ ਬਹੁਤ ਮਿਹਨਤ ਨਾਲ ਇਹਨਾਂ ਸੇਵਾਵਾਂ ਦੇ ਵਿੱਚ ਲੱਗੇ ਹੋਏ ਹਨ ਜਥੇਬੰਦੀ ਵੱਲੋਂ, ਇਸੇ ਤਰ੍ਹਾਂ ਬਾਬਾ ਸ਼ਾਹ ਜੀ, ਗਿਆਨੀ ਜੀ, ਸਾਰੇ ਸਿੰਘਾਂ ਦਾ ਭਾਈ ਹਾਰਦਿਕ ਤੌਰ 'ਤੇ ਬਹੁਤ ਬਹੁਤ ਧੰਨਵਾਦ। ਆਓ ਹੋਲੇ ਮਹੱਲੇ 'ਤੇ ਆਇਓ, ਪ੍ਰਣ ਕਰਕੇ ਜਾਓ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਨਸ਼ਿਆਂ ਦਾ ਜਿਹੜੇ ਸੇਵਨ ਕਰਦੇ, ਨਸ਼ਿਆਂ ਦਾ ਤਿਆਗ ਕਰੋ। ਜਿਨ੍ਹਾਂ ਨੇ ਕੇਸ ਕਟਾਏ, ਸਾਬਤ ਸੂਰਤ ਕੇਸ ਰੱਖੋ। ਪੂਰੇ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਕਰੋ। ਸਤਿਕਾਰਯੋਗ ਗਿਆਨੀ ਬਘੇਲ ਸਿੰਘ ਜੀ ਇੰਗਲੈਂਡ ਤੋਂ ਪਹੁੰਚੇ ਆ, ਉਹਨਾਂ ਦਾ ਵੀ, ਸਾਰਿਆਂ ਦੇ ਭਾਈ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਖਿਮਾ ਕਰਨੀਆਂ, ਇਤਨੀ ਹਾਜ਼ਰੀ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਸੁਣ ਸਿੰਘਨ ਕਰ ਜੋਰ ਕਰ, ਧਰ ਪੱਗ ਪੰਕਜ ਸੀਸ, ਧੰਨ ਧੰਨ ਸਗਰੇ ਭਨੈ, ਜਾਨ ਰੂਪ ਜਗਦੀਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।